ਅਮਿਤ ਸ਼ਾਹ ਪੰਜਾਬ ਆਏ ਤੇ ਕਹਿੰਦੇ 4 ਜੂਨ ਤੋਂ ਬਾਅਦ ਪੰਜਾਬ ਸਰਕਾਰ ਟਿਕਣ ਵਾਲੀ ਨਹੀਂ, ਕੀ ਇਹ ਸਿਆਸੀ ਖੂਨ ਮੂੰਹ ਨੂੰ ਲੱਗਿਆ ਹੋਇਆ? ਜਦੋਂ ਮੈਨੂੰ ਗਵਰਨਰ ਨੇ ਕਿਹਾ ਸੀ ਮੈਂ 356 ਲਾ ਦੂੰਗਾ, ਕਿਵੇਂ ਲਾ ਦੂੰ 356? ਤੁਸੀਂ ਬਾਪ ਦਾ ਰਾਜ ਹੈ? ਮੈਂ 2.5 ਸਾਲ ਦੇ ਕੰਮਾਂ ਤੇ ਵੋਟ ਮੰਗ ਰਿਹਾ। 1000 ਰੁਪਏ ਕਦੋਂ ਦਿਓਗੇ? 2 ਸਾਲ ਤਾਂ ਹੋ ਗਏ। ਪ੍ਰਧਾਨ ਮੰਤਰੀ ਨੇ ਤੁਹਾਡੇ ਤੇ ਬਹੁਤ ਅਟੈਕ ਕੀਤੇ ਜਦੋਂ ਜਲੰਧਰ ਆਏ, ਕਹਿੰਦੇ ਕਿ ਕਾਗਜ਼ੀ ਸੀਐਮ ਹੈ, ਰਿਮੋਟ ਤੇ ਚੱਲਣ ਵਾਲਾ ਸੀਐਮ ਹੈ। ਤੁਸੀਂ ਪਿਛਲੀ ਵਾਰ ਨਿਊਜ਼ 18 ਤੇ ਕਿਹਾ ਸੀਗਾ ਕਿ ਅਗਰ ਕੋਈ ਕ੍ਰਾਈਮ ਕਰੇਗਾ ਅਗਲੇ ਚੌਂਕ ਤੱਕ ਪਹੁੰਚੇ ਜਾਂ ਨਾ ਪਹੁੰਚੇ ਮੈਂ ਜ਼ਿੰਮੇਵਾਰ ਨਹੀਂ ਹੋਊਂਗਾ। ਬੀਜੇਪੀ ਇਸ ਗੱਲ ਨੂੰ ਵੀ ਕਹਿੰਦੀ, ਕਹਿੰਦੇ ਯੋਗੀ ਮਾਡਲ ਇਹ ਕਾਪੀ ਕੀਤਾ। ਸੁਖਬੀਰ ਸਿੰਘ ਬਾਦਲ ਕੀ ਕਹੀ ਆ, ਨਾ ਪੰਜਾਬੀ ਪੜ੍ਹਨੀ ਆਉਂਦੀ ਹੈ ਨਾ ਲਿਖਣੀ ਆਉਂਦੀ। ਕਿੱਕਲੀ ਦਾ ਆਈਡੀਆ ਤੁਹਾਡੇ ਕੋਲ ਕਿੱਥੋਂ ਆਇਆ? ਸਤਿ ਸ਼੍ਰੀ ਅਕਾਲ, ਮੈਂ ਹਾਂ ਪੰਕਜ ਕਪਾਹੀ, ਤੁਸੀਂ ਦੇਖ ਰਹੇ ਹੋ ਨਿਊਜ਼ 18 ਪੰਜਾਬ। 1 ਜੂਨ ਤੋਂ ਪਹਿਲਾਂ ਨਿਊਜ਼ 18 ਸਭ ਤੋਂ ਵੱਡਾ ਇੰਟਰਵਿਊ ਇਸ ਵੇਲੇ ਤੁਹਾਡੇ ਸਾਹਮਣੇ ਲੈ ਕੇ ਆਇਆ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਡੇ ਨਾਲ ਨੇ, ਗੱਲਬਾਤ ਉਹਨਾਂ ਨਾਲ ਕਰਾਂਗੇ। ਮਾਨ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਬਹੁਤ ਮਿਹਰਬਾਨੀ ਜੀ, ਨਿਊਜ਼ 18 ਦੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਵੀ ਹੈ, ਸਵਾਗਤ। ਪੰਜਾਬ ਦਾ ਮੂਡ ਕੀ ਨਜ਼ਰ ਆ ਰਿਹਾ? ਲਗਾਤਾਰ ਤੁਸੀਂ ਰੋਡ ਸ਼ੋਅ ਕੱਢ ਰਹੇ ਹੋ, 13-0 ਦਾ ਤੁਸੀਂ ਨਾਰਾ ਦਿੱਤਾ ਸੀਗਾ, ਹੁਣ ਵਿਰੋਧੀ ਇਹ ਕਹਿ ਰਹੇ ਨੇ ਕਿ ਉਲਟਾ ਕੰਮ ਹੋਏਗਾ। ਤੁਸੀਂ 45 ਡਿਗਰੀ ਟੈਂਪਰੇਚਰ 'ਚ ਵੀ ਜਾ ਰਹੇ ਹੋ, ਲਗਾਤਾਰ ਰੋਡ ਸ਼ੋਅ ਕੱਢ ਰਹੇ ਹੋ, ਅਰਵਿੰਦ ਕੇਜਰੀਵਾਲ ਆਏ ਹੋਏ ਨੇ, ਸੰਜੇ ਸਿੰਘ ਆ ਗਏ ਨੇ, ਪੂਰੀ ਤਾਕਤ ਜਿਹੜੀ ਆ ਉਹ ਝੋਂਕ ਦਿੱਤੀ ਹੈ, ਕਿੰਨੀਆਂ ਸੀਟਾਂ ਨਜ਼ਰ ਆ ਰਹੀਆਂ? ਦੇਖੋ, ਜੇ ਅਸੀਂ 45-48 ਡਿਗਰੀ 'ਚ ਕੰਮ ਕਰ ਰਹੇ ਹਾਂ ਤਾਂ ਬਾਕੀ ਜਿਹੜੇ ਆਪਣੇ AC ਕਮਰਿਆਂ 'ਚ ਬੈਠੇ ਕਹੀ ਜਾਂਦੇ ਨੇ, ਨਤੀਜਾ ਇੱਦਾਂ ਆਜੂਗਾ? ਮਿਹਨਤ ਕਰ ਰਹੇ ਹਾਂ ਅਸੀਂ, ਲੋਕਾਂ ਕੋਲ ਜਾ ਰਹੇ ਹਾਂ, ਪਾਰਟੀ ਦੇ 2 ਸਾਲ ਦੇ ਕੰਮ ਪੰਜਾਬ ਦੇ ਅਤੇ 8 ਸਾਲ ਦੇ ਕੰਮ ਦਿੱਲੀ ਦੇ ਗਣਾ ਰਹੇ ਹਾਂ ਅਸੀਂ। ਅਸੀਂ ਬਿਜਲੀ ਫਰੀ ਕਰਤੀ, 90% ਘਰਾਂ ਨੂੰ ਬਿਜਲੀ ਦਾ ਬਿੱਲ ਨਹੀਂ ਆਉਂਦਾ, ਕਿਸਾਨਾਂ ਨੂੰ ਬਿਜਲੀ ਜਦੋਂ ਸਟਾਰਟਰ ਦਾ ਬਟਨ ਦੱਬਣਾ ਉਦੋਂ ਟਿਊਬਵੈੱਲ ਚੱਲ ਪੈਂਦਾ, ਨਹਿਰੀ ਪਾਣੀ ਪਹੁੰਚ ਰਿਹਾ, ਅਸੀਂ 43,000 ਤੋਂ ਵੱਧ ਨੌਕਰੀਆਂ ਦੇਤੀਆਂ, ਘਰ ਘਰ ਰਾਸ਼ਨ ਪਹੁੰਚ ਰਿਹਾ ਔਰ ਫਰੈਸ਼ ਰਾਸ਼ਨ ਪਹੁੰਚ ਰਿਹਾ, ਨਵੀਂ ਕਣਕ ਜਿਹੜੀ ਹੈ, ਜਿਹੜੀ ਇਸ ਵਾਰ ਕਣਕ ਆਈ ਹੈ ਉਹੀ ਕਣਕ ਗਰੀਬਾਂ ਦੇ ਘਰਾਂ 'ਚ ਪਹੁੰਚ ਰਹੀ ਹੈ, ਕੋਈ ਮਿੱਟੀ ਵਾਲੀ ਜਾਂ ਸੁਸਰੀ ਵਾਲੀ ਕਣਕ ਨਹੀਂ ਦਿੰਦੇ, ਗੈਰ ਮਨੁੱਖੀ ਵਿਹਾਰ ਜਿਹੜਾ ਪਿਛਲੀ ਵਾਰ ਕਰਦੇ ਰਹੇ ਸਰ। ਸੋ ਮੈਂ ਜਿੱਥੇ ਜਿੱਥੇ ਗਿਆ, ਮੇਰਾ ਲਗਭਗ 105 ਰੈਲੀਆਂ ਹੋ ਗਈਆਂ ਪਿਛਲੇ 20-25 ਦਿਨਾਂ 'ਚ, ਅਜਨਾਲੇ ਤੋਂ ਲੈ ਕੇ ਬਾਰਡਰ ਪਾਕਿਸਤਾਨ ਦੇ ਤੋਂ ਲੈ ਕੇ ਰਾਜਸਥਾਨ ਦੇ ਤੋਂ ਲੈ ਕੇ ਹਰਿਆਣੇ ਤੱਕ, ਸਾਰੇ ਪਾਸੇ ਮੈਂ ਜਾ ਕੇ ਆਇਆ। ਲੋਕਾਂ ਦਾ ਇੱਕੋ ਹੀ ਮੂਡ ਹੈ, ਲੋਕ ਕਹਿੰਦੇ ਜੀ ਅਸੀਂ ਬੜੀ ਮੁਸ਼ਕਲ ਨਾਲ ਸਾਨੂੰ ਆਪਣੀ ਸਰਕਾਰ ਮਿਲੀ ਹੈ ਅਤੇ ਸਾਨੂੰ 13-0 ਕਰਕੇ ਸਾਨੂੰ ਇਹ ਫਾਇਦਾ ਹੈ ਕਿ ਸੈਂਟਰ ਸਰਕਾਰ ਦੇ ਵਿੱਚ ਵੀ ਸ਼ਕਤੀ ਹੋਊਗੀ ਅਤੇ ਸੈਂਟਰ ਸਰਕਾਰ ਜਦੋਂ ਪਾਰਟੀ ਸ਼ਕਤੀਸ਼ਾਲੀ ਹੋਈ ਤਾਂ 1 ਰੁਪਈਆ ਸੈਂਟਰ ਸਰਕਾਰ ਜਿਹੜੀ ਹੈ ਉਹ ਪੰਜਾਬ ਦਾ ਰੋਕ ਨਹੀਂ ਸਕਦੀ। 13 ਇਹ ਹੋ ਗਏ, 7 ਸਾਡੇ ਕੋਲ ਪਹਿਲਾਂ ਨੇ, ਰਾਸਵਾਦ 20, 5 ਕਰੋੜ ਰੁਪਏ 1 ਸਾਲ ਦਾ ਮਿਲਦਾ, 100 ਕਰੋੜ ਰੁਪਏ 1 ਸਾਲ ਦਾ ਇਕੱਲੇ MPਾਂ ਦਾ ਹੋਊਗਾ ਅਤੇ ਅਸੀਂ ਤਾਂ 100 ਕਰੋੜ 'ਚ ਹਨੇਰੀਆਂ ਲਿਆ ਦਾਂਗੇ ਇੱਥੇ, ਅਸੀਂ ਕਿਹੜਾ ਕੋਈ ਰਿਸ਼ਵਤ ਖਾਂਦੇ ਹਾਂ ਜਾਂ ਕੋਈ ਕਮਿਸ਼ਨ ਖਾਂਦੇ ਹਾਂ। ਸੋ ਪੰਜਾਬ ਦੇ ਵਿੱਚੋਂ ਜੋ ਰਿਸਪੋਂਸ ਮਿਲ ਰਿਹਾ, ਜੋ ਲੋਕ ਆ ਕੇ ਜਿਵੇਂ ਤੁਸੀਂ ਕਹਿ ਰਹੇ ਹੋ 46-48 ਡਿਗਰੀ ਟੈਂਪਰੇਚਰ 'ਚ ਆ ਕੇ ਬੱਚਿਆਂ ਸਮੇਤ ਬਜ਼ੁਰਗ ਖੁਦ ਆ ਰਹੇ ਨੇ, ਆਸ਼ੀਰਵਾਦ ਦੇ ਰਹੇ ਨੇ, ਮੇਰੀਆਂ ਗੱਡੀ ਮੇਰੀ ਪੱਗ ਫੁੱਲਾਂ ਨਾਲ ਭਰ ਰਹੇ ਨੇ, ਇਹ ਪਿਆਰਾ ਜੀ। ਇਹ ਕੋਈ ਇਹ ਨਹੀਂ ਹੈਗਾ ਕਿ ਮੈਨੂੰ ਦੇਖਣ ਆ ਰਹੇ ਨੇ, ਇਹ ਕੋਈ ਇਹ ਨਹੀਂ ਹੈਗਾ ਕਿ ਮੈਂ ਕੋਈ, ਮੈਂ ਪਿਛਲੇ 2.5 ਸਾਲ ਤੋਂ ਮੁੱਖ ਮੰਤਰੀ ਹਾਂ, ਮੈਂ ਪਿਛਲੇ 8 ਸਾਲ ਪਹਿਲਾਂ ਮੈਂ MP ਰਿਹਾ। ਸੋ ਜਦੋਂ ਵੋਟਾਂ ਪੈ ਜਾਂਦੀਆਂ ਨੇ ਉਦੋਂ ਬਾਅਦ ਫਿਰ ਵਿਰੋਧੀਆਂ ਨੂੰ ਪਤਾ ਲੱਗਦਾ ਯਾਰ ਇਹ ਤਾਂ ਵੋਟਾਂ ਸੀ, ਪਹਿਲਾਂ ਉਹ ਇਸੇ ਖੁਸ਼ਫਹਿਮੀ 'ਚ ਰਹਿੰਦੇ ਨੇ, ਭਗਵੰਤ ਮਾਨ ਨੂੰ ਦੇਖਣ ਆਏ ਨੇ। ਦੇਖਣ ਕਿਉਂ ਆਏ ਨੇ? ਉਹ ਮੈਨੂੰ ਇਹ ਦੱਸਣ ਆਏ ਨੇ ਕਿ ਤੇਰੇ ਨਾਲ ਹਾਂ। ਸੋ ਤੁਸੀਂ ਹੈਰਾਨੀਜਨਕ ਨਤੀਜੇ ਦੇਖੋਗੇ 4 ਤਰੀਕ। ਤੁਹਾਨੂੰ ਲੱਗਦਾ ਕਿ 13 ਆ ਜਾਣਗੀਆਂ ਕਿਉਂਕਿ ਕਾਂਗਰਸ ਵੀ ਇਸੇ ਗੱਲ ਨੂੰ ਕਲੇਮ ਕਰ ਰਹੀ ਹੈ? ਪਹਿਲਾਂ ਪਹਿਲਾਂ ਕੋਈ ਕਹਿੰਦਾ ਸੀ 92 ਆ ਜਾਣਗੀਆਂ, ਪਹਿਲਾਂ ਅਸੀਂ ਕਿਹਾ ਸੀ ਚੰਨੀ ਦੋਵੇਂ ਥਾਂ ਤੋਂ ਹਾਰੂਗਾ, ਪਹਿਲਾਂ ਅਸੀਂ ਕਿਹਾ ਸੀਗਾ ਕਿ ਕੈਪਟਨ ਅਮਰਿੰਦਰ ਹਾਰ ਰਿਹਾ। ਇਹ ਤੁਸੀਂ ਪਿਛਲੀ ਵਾਰ ਨਿਊਜ਼ 18 ਤੇ ਲਿਖ ਕੇ ਦਿੱਤਾ ਸੀ, ਇਸ ਵਾਰ ਲਿਖ ਕੇ ਦਿਓਗੇ? ਲਿਖ ਕੇ ਦੇ ਤਾਂ ਕਹਿਤਾ 13-0 ਹੋ ਜੂਗਾ, ਲੋਕ ਕਰਨਗੇ, ਅਸੀਂ ਕੌਣ ਆ? ਲੋਕ ਕਰ ਰਹੇ ਨੇ, ਲੋਕ ਤਿਆਰ ਬੈਠੇ ਨੇ ਅਤੇ ਬਹੁਤ ਵੱਡੀ ਰਾਜਨੀਤਿਕ ਸ਼ਕਤੀ ਬਣ ਕੇ
ਆਮ ਆਦਮੀ ਪਾਰਟੀ ਦੇਸ਼ ਦੇ ਵਿੱਚ ਉੱਭਰ ਰਹੀ। ਅਮਿਤ ਸ਼ਾਹ ਪੰਜਾਬ ਆਏ, ਤੁਸੀਂ ਬਿਆਨ ਦੇਖਿਆ ਹੋਣਾ, ਕਹਿੰਦੇ 4 ਜੂਨ ਤੋਂ ਬਾਅਦ ਪੰਜਾਬ ਸਰਕਾਰ ਟਿਕਣ ਵਾਲੀ ਨਹੀਂ ਹੈ, ਪੰਜਾਬ ਸਰਕਾਰ ਡਿੱਗ ਜਾਏਗੀ, ਕਿਉਂ ਇੱਦਾਂ ਦੇ ਹਾਲਾਤ, ਕੀ ਇਹ ਸਿਆਸੀ ਖੂਨ ਮੂੰਹ ਨੂੰ ਲੱਗਿਆ ਹੋਇਆ? ਹਾਂ, ਉਹ ਪਹਿਲਾਂ ਉਹਨਾਂ ਨੇ ਸ਼ਿਵ ਸੈਨਾ ਤੋੜਤੀ, ਉਹਨਾਂ ਦਾ ਚੋਣ ਨਿਸ਼ਾਨ ਖੋਲਿਆ, ਨੈਸ਼ਨਲ ਜਿਹੜੀ NCP ਸ਼ਰਦ ਪਵਾਰ ਦੀ ਪਾਰਟੀ ਉਹ ਖੋਲ੍ਹੀ, ਹੈ ਜੀ, ਅਤੇ ਕਿਤੇ ਸਰਕਾਰ ਤੋੜਤੀ, ਚੁਟਾਲੇ ਦੀ ਪਾਰਟੀ ਖਤਮ ਕਰਤੀ, ਹੈ ਨਾ। ਇਹ ਉਹਨਾਂ ਨੂੰ ਐਂ ਲੱਗਦਾ ਪਤਾ ਨਹੀਂ ਇੱਦਾਂ ਹੋ ਜਾਂਦਾ, ਪੰਜਾਬ 'ਚ ਨਹੀਂ ਇੱਦਾਂ ਹੋ ਸਕਦਾ। 3 ਸੀਟਾਂ ਵਾਲੇ ਕਹਿ ਰਹੇ ਨੇ 92 ਸੀਟਾਂ ਹੀ ਤੋੜ ਦਾਂਗੇ, ਕਿਵੇਂ ਕਰਨਗੇ ਜੀ? ਰਾਸ਼ਟਰਪਤੀ ਸਾਜਨ ਲਾਉਂਗੇ? ਤੁਸੀਂ ਪੰਜਾਬ ਨਾਲ ਇਸ ਤਰ੍ਹਾਂ ਦਾ ਪੰਗਾ ਨਾ ਲਓ। ਮੈਂ ਪਹਿਲਾਂ ਵੀ ਕਿਹਾ ਸੀ ਇੱਕ ਪ੍ਰੈਸ ਕਾਨਫਰੰਸ ਕਰਕੇ, ਜਦੋਂ ਮੈਨੂੰ ਗਵਰਨਰ ਨੇ ਕਿਹਾ ਸੀ ਮੈਂ 356 ਲਾ ਦੂੰਗਾ, ਕਿਵੇਂ ਲਾ ਦੂੰ 356? ਤੁਸੀਂ ਬਾਪ ਦਾ ਰਾਜ ਹੈ, ਡੈਮੋਕ੍ਰੇਸੀ ਹੈ, ਲੋਕਾਂ ਨੇ ਚੁਣੇ ਹੋਏ ਆ, 27 'ਚ ਤੁਸੀਂ ਆ ਜਾਓ, ਚੁਣ ਲਓ, ਐਸੇ ਵਾਰੀ ਪਤਾ ਲੱਗ ਜੂਗਾ BJP ਨੂੰ। ਜੇ BJP ਕਿਤੋਂ 3 ਨੰਬਰ 'ਤੇ ਵੀ ਆ ਗਈ, ਤੁਸੀਂ ਮੈਨੂੰ ਕਹਿ ਦਿਓ 3 ਨੰਬਰ 'ਤੇ ਵੀ ਜੇ ਕਿਤੇ ਪੰਜਾਬ 'ਚੋਂ ਆ ਗਏ, ਅਤੇ 3 ਨੰਬਰ 'ਤੇ ਜਾਂ 4 ਨੰਬਰ 'ਤੇ ਤਾਂ ਫਿਰਦੇ ਨੇ ਉਹ, ਅਤੇ ਕਹਿੰਦੇ ਨੇ ਅਸੀਂ ਪੰਜਾਬ ਦੀ ਸਰਕਾਰ ਤੋੜ। ਲੇਕਿਨ ਅਜਿਹਾ ਤਾਂ ਨਹੀਂ ਜਿਵੇਂ ਮਹਾਰਾਸ਼ਟਰ 'ਚ ਹੋਇਆ, ਅੱਗੇ ਕੀਤਾ ਇੱਕ ਪਲੇਅਰ ਨੂੰ, ਉਹਨੇ ਅੱਧੀ ਪਾਰਟੀ ਲੈ ਗਿਆ, ਪੰਜਾਬ 'ਚ ਵੀ ਅਜਿਹਾ ਕੋਈ ਪਲੇਅਰ ਜਾਂ ਅਜਿਹਾ ਕੋਈ MLA ਲੱਭਦੇ ਹੋਣ? 92 ਸੀਟਾਂ ਨੇ, ਠੀਕ ਹੈ, ਇਹਨਾਂ ਕੋਲ 3 ਨੇ, ਇਹ ਪੰਜਾਬੀ ਨੇ ਯਾਰ, ਐਂ ਨਹੀਂ ਹੈਗਾ ਕਿ ਲੋਕਾਂ ਨੇ 70,000 ਦੇ ਮਾਰਜਨ ਜਿਤਾਏ ਹੋਏ। ਫਿਰ ਅਜਿਹਾ ਬਿਆਨ ਕਿਉਂ ਦਿੱਤਾ ਅਮਿਤ ਸ਼ਾਹ? ਕਿਉਂਕਿ ਦੇਸ਼ ਦੇ ਹੋਮ ਮਿਨਿਸਟਰ ਛੱਡ ਦਿੰਦੇ ਆ, ਛੋਸ਼ਾ ਛੱਡ ਦਿੰਦੇ ਆ ਜੀ, ਐਂ ਤਾਂ 15 ਲੱਖ ਵਾਲਾ ਬਿਆਨ ਵੀ ਦਿੱਤਾ ਹੋਇਆ, ਕਿ ਹਰੇਕ ਦੇ ਖਾਤੇ 'ਚ ਆਜੂਗਾ, ਐਂ ਤਾਂ ਕਾਲੇ ਧਨ ਵਾਲਾ ਬਿਆਨ ਵੀ ਦਿੱਤਾ ਹੋਇਆ, ਐਂ ਤਾਂ 2 ਕਰੋੜ ਨੌਕਰੀਆਂ ਪਰ ਸਾਲ ਵੀ ਦਿੱਤਾ ਹੋਇਆ। 10 ਸਾਲਾਂ ਬਾਅਦ ਪ੍ਰਧਾਨ ਮੰਤਰੀ ਇੱਕ ਵੀ ਕੰਮ ਗਿਣਾ ਰਿਹਾ, ਮੰਗਲ ਸੂਤਰ, ਮਟਨ, ਮਛਲੀ, ਗਾਏ, ਭੈਂਸ, ਬੱਕਰੀ, ਆਹ ਪ੍ਰਧਾਨ ਮੰਤਰੀ ਦੇ ਬਿਆਨ ਨੇ? ਕੋਈ ਸਕੂਲ, ਕੋਈ ਕੋਈ ਹਸਪਤਾਲ, ਕੋਈ ਬਿਜਲੀ, ਕੋਈ ਇਨਫਰਾਸਟ੍ਰਕਚਰ? ਨਾ, ਸਾਰਾ ਦੇਸ਼ ਵੇਚਤਾ ਆਪਣੇ ਦੋਸਤਾਂ ਨੂੰ, ਅਤੇ ਮੈਂ 2.5 ਸਾਲ ਦੇ ਕੰਮਾਂ 'ਤੇ ਵੋਟ ਮੰਗ ਰਿਹਾ ਕਿ ਮੈਂ 43,000 ਨੌਕਰੀਆਂ ਦੇਤੀਆਂ। ਲੇਕਿਨ 1,000 ਫਰੀ ਕਰਤੀ, 1,000 ਦਾ ਬਿਆਨ ਤੁਸੀਂ ਵੀ ਦਿੱਤਾ ਹੋਇਆ, ਅਤੇ 1,000 ਰੁਪਏ ਕਦੋਂ ਦਿਓਗੇ? 2 ਸਾਲ ਤਾਂ ਹੋ ਗਏ ਨਾ, 5 ਸਾਲ ਵਾਸਤੇ ਵਾਅਦੇ ਹੁੰਦੇ ਨੇ ਨਾ, 5 ਸਾਲ ਵਾਸਤੇ ਮੈਂ ਕਰੂੰਗਾ ਨਾ ਪੂਰਾ, ਮੈਂ ਬਜਟ ਦੇਖ ਕੇ ਸਾਰਾ ਪੂਰਾ ਕਰੂੰਗਾ। ਕਦੋਂ ਤੱਕ ਅਗਲੀ ਕਿੰਨਾ ਬਜਟ ਹੈ ਔਰ ਕਦੋਂ ਤੱਕ ਹੋ ਸਕਦਾ? ਗਰੰਟੀ ਉਹੀ ਹੈ ਬਸ, 2025 ਤੱਕ ਮੰਨ ਕੇ ਚੱਲੀਏ। ਮੈਂ ਕਿਹਾ ਅਗਲੀ ਗਰੰਟੀ ਉਹੀ ਹੈ। ਕੀ ਇਹਦੇ ਵਿੱਚ ਕੋਈ ਕੈਟਾਗਰੀ ਹੋਏਗੀ ਕਿ 18 ਸਾਲ ਤੱਕ ਜਾਂ 35 ਸਾਲ ਤੱਕ ਜਾਂ ਦਲਿਤ ਨੂੰ ਜਾਂ ਕਿਸੇ ਨੂੰ ਜਾਂ ਕਿਵੇਂ? ਕੀ ਬਿਜਲੀ ਵਾਂਗੂ? ਹਾਂ, ਬਿਜਲੀ ਦਾ ਕੀ ਕੈਟਾਗਰੀ ਕੀਤੀ ਹੈ? ਹਰੇਕ ਦਾ 600 ਯੂਨਿਟ ਹੈ, ਚਾਹੇ ਤੁਹਾਡੇ 2 AC ਲੱਗੇ ਹੋਏ ਨੇ, ਠੀਕ ਹੈ ਨਾ, ਫਿਰ ਵੀ ਤੁਸੀਂ 600 ਯੂਨਿਟ ਤੋਂ ਥੱਲੇ ਰੱਖਦੇ ਹੋ, ਤੁਹਾਡਾ ਬਿੱਲ ਮਾਫ਼ ਹੈ, ਬਿਲਕੁਲ ਸੇਮ। 18 ਸਾਲ ਤੋਂ ਉੱਪਰ ਜਿਹੜੀ ਵੀ ਮਾਂ ਭੈਣ ਹੈਗੀ ਸਾਡੀ, ਹੈ ਨਾ, 18 ਸਾਲ ਤੋਂ ਉੱਪਰ 18 ਸਾਲ ਤੋਂ ਉੱਪਰ, ਅਤੇ ਉਹ ਚਾਹੇ ਪੜ੍ਹਾਈ ਵਾਸਤੇ ਵਰਤੇ, ਚਾਹੇ ਮਾਤਾ ਜੀ ਆਪਣੀ ਦੋਹਤਿਆਂ ਨੂੰ ਜਾਂ ਪੋਤਿਆਂ ਨੂੰ ਖਿਡਾਉਣੇ ਲੈ ਕੇ ਦੇ ਦੇ, ਉਹਦੇ ਸਾਨੂੰ ਕੋਈ ਨਹੀਂ, ਅਸੀਂ ਆਪਣਾ ਵਾਅਦਾ ਪੂਰਾ ਕਰਦੇ ਹਾਂ। ਕਿਸਾਨ ਜਥੇਬੰਦੀਆਂ ਅੱਜ ਵੀ ਵਿਰੋਧ ਕਰ ਰਹੀਆਂ ਨੇ, BJP ਲਗਾਤਾਰ ਇਸ ਗੱਲ ਨੂੰ ਕਹਿ ਰਹੀ ਹੈ, BJP ਪਤਾ ਕੀ ਕਹਿ ਰਹੀ, ਕਹਿੰਦੀ ਕਿ ਇਹ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਮੋਹਰੇ ਨੇ। ਸੁਨੀਲ ਜਾਖੜ ਦੇ ਤੁਸੀਂ ਬਿਆਨ ਦੇਖੇ ਹੋਣੇ ਆ, ਕਹਿੰਦੇ ਕਿ ਲਗਾਤਾਰ ਕਾਂਗਰਸ ਅਤੇ ਆਮ ਆਦਮੀ ਪਾਰਟੀ ਇਹਨਾਂ ਤੋਂ ਕਰਵਾ ਰਹੀ ਹੈ, ਕਿਸਾਨ ਲੀਡਰਾਂ ਨੂੰ ਅਸੀਂ ਦੇਖਾਂਗੇ, ਅਸੀਂ ਦੇਖਾਂਗੇ ਇਲੈਕਸ਼ਨ ਤੋਂ ਬਾਅਦ ਹਿਸਾਬ ਕਿਤਾਬ ਇਹਨਾਂ ਦਾ ਦੇ ਰਹੇ ਨਾ, ਕੀ ਦੇਖਣਗੇ? ਉਹ ਦਿੱਲੀ ਜਾਣਾ ਚਾਹੁੰਦੇ ਸੀ, ਕਿਉਂ ਨਹੀਂ ਜਾਣ ਦਿੱਤੇ? ਅਤੇ ਉਸ ਵੇਲੇ ਤਾਂ ਕਾਂਗਰਸ ਦੇ ਵਿੱਚ ਹੀ ਸੀਗੇ ਜਾਖੜ ਸਾਹਿਬ, ਜਿਸ ਵੇਲੇ ਦਿੱਲੀ ਦੇ ਉਦੋਂ ਸਰਕਾਰ ਸੀ ਇਹਨਾਂ ਦੀ, ਉਹਦੇ ਇੱਕ ਵਾਰੀ ਵੀ ਗਏ ਮਿਲਣ ਮੋਦੀ ਨੂੰ, ਇਹ ਕਹਿਣ ਕਿ ਇਹਨਾਂ ਨਾਲ ਗੱਲ ਕਰ ਲਓ ਜੀ। ਹੁਣ ਜਾਖੜ ਸਾਹਿਬ ਦੂਜੇ ਪਾਸੇ ਹੋ ਗਏ, ਪਹਿਲਾਂ ਤਾਂ ਚਲੋ ਦਿੱਲੀ ਦੇ ਬਾਰਡਰ ਤੱਕ ਪਹੁੰਚ ਲਿੱਤੇ, ਹੁਣ ਤਾਂ ਖਨੌਰੀ ਅਤੇ ਸ਼ੰਭੂ 'ਤੇ ਰੋਕ ਲੈਂਦੇ ਨੇ, ਗੋਲੀਆਂ ਚਲਾਉਂਦੇ ਨੇ ਯਾਰ, ਉਹ ਦਿੱਲੀ ਆਉਣਗੇ ਜੀ, ਜਦੋਂ ਦੇਸ਼ ਹੀ ਦਿੱਲੀ ਤੋਂ ਚੱਲਦਾ। ਮੈਂ ਉਹਨਾਂ ਨੂੰ ਲਾਹੌਰ ਭੇਜਾਂ, ਫਿਰ ਕਿੱਥੇ ਭੇਜਾਂ ਮੈਂ? ਗੱਲਬਾਤ ਹੀ ਕਰਨੀ, ਕਰ ਲਓ ਗੱਲ ਉਹਨਾਂ ਨਾਲ, ਨਹੀਂ ਕਰਕੇ ਰਾਜੀ, ਡਿਕਟੇਟਰਸ਼ਿਪ ਹੈ। ਹੁਣ ਕਹਿੰਦੇ ਭਗਵੰਤ ਮਾਨ, ਮੈਂ ਤਾਂ ਇਹ ਚਾਹੁੰਦਾ ਜੀ, ਕਿਸਾਨ ਜੇ ਖੁਸ਼ਹਾਲ ਹੋਊਗਾ, ਜੇ ਕਿਸਾਨ ਦੀ ਜੇਲ੍ਹ ਜੇਬ 'ਚ 4 ਪੈਸੇ ਹੋਣਗੇ ਤਾਂ ਉਹ ਬਾਜ਼ਾਰ ਜਾਊਗਾ, ਤਾਂ ਬਾਜ਼ਾਰਾਂ 'ਚ ਰੌਣਕਾਂ ਆਉਣਗੀਆਂ, ਨਹੀਂ ਤਾਂ ਬਾਜ਼ਾਰ ਸੁੰਨੇ ਹੋ ਜਾਣਗੇ। ਇਹ ਸਰਕਲ ਹੈ, ਇਹ ਸਰਕਲ ਚੱਲਣਾ ਚਾਹੀਦਾ। ਜਦੋਂ ਤਾਂ ਲੈਣਾ ਹੁੰਦਾ ਝੋਨਾ, 2,20,000 metric tons ਝੋਨਾ ਮੈਂ ਪੰਜਾਬ 'ਚੋਂ ਦਿੰਦਾ, ਉਹ ਤਾਂ ਬੜੀਆਂ ਮਿਹਨਤਾਂ ਕਰਦੇ ਹੁੰਦੇ ਨੇ। ਜਿਤਨਾ ਮਰਜ਼ੀ ਮੋਇਸਚਰ ਹੋ ਜੀ,
ਹਮ ਉਠਾਏਂਗੇ। 1,30,000 ਮੀਟ੍ਰਿਕ ਟਨ ਮੈਂ ਕਣਕ ਦਿੰਦਾ, ਠੀਕ ਹੈ ਨਾ, ਉਹ ਤਾਂ ਬੜੇ ਬੜੇ ਨਰਮ ਹੋਏ ਹੁੰਦੇ ਨੇ, ਹਾਂਜੀ ਹਾਂਜੀ ਹਮ ਉਠਾਏਂਗੇ। ਅਤੇ ਜਦੋਂ ਉਹ ਕਹਿੰਦੇ ਨੇ ਵੀ ਸਾਡੇ ਨਾਲ ਗੱਲ ਤਾਂ ਕਰ ਲਓ, ਭਾਅ ਥੋੜ੍ਹਾ ਜਿਹਾ ਰਿਵਾਈਵ ਕਰ ਲਈਏ, ਮਹਿੰਗਾਈ ਵੱਧ ਗਈ ਥੋੜ੍ਹਾ ਜਿਹਾ, ਭਾਅ MSP ਦੇ ਨੇੜੇ ਤੇੜੇ ਜਾਂ MSP ਪਲੱਸ ਜੋ C2+50 ਵਾਲਾ, ਉਦੋਂ ਕਹਿੰਦੇ ਨਾ ਇਹਨਾਂ 'ਤੇ ਗੋਲੀਆਂ ਮਾਰੋ, ਇਹਨਾਂ 'ਤੇ ਅਥਰੂ ਗੈਸ ਦੇ ਗੋਲੇ ਚਲਾਓ, ਇਹ ਅੱਤਵਾਦੀ ਨੇ, ਫਲਾਣੇ ਨੇ, ਧਮਕੇ ਨੇ। ਸੋ ਇਹ ਇਹਨਾਂ ਦਾ ਜਿਹੜੀ ਤਾਨਾਸ਼ਾਹੀ ਹੈ ਇਹੀ ਲੈ ਕੇ ਬੈਠੂਗੀ ਇਹਨਾਂ ਨੂੰ, ਠੀਕ ਹੈ ਨਾ। ਸੋ ਮੈਂ ਵੀ ਜਾਣਦਾ ਪਿੰਡਾਂ 'ਚ ਸਾਰਿਆਂ ਨੂੰ ਹੱਕ ਹੈ, ਪਰ ਕਿਸਾਨਾਂ ਨੂੰ ਵੀ ਹੱਕ ਹੈ ਫਿਰ ਵਿਰੋਧ ਕਰ। ਆਮ ਆਦਮੀ ਪਾਰਟੀ ਵਰਤ ਰਹੀ ਹੈ ਕਿਸਾਨ ਜਥੇਬੰਦੀਆਂ ਨੂੰ, ਜੋ ਸੁਨੀਲ ਜਾਖੜ ਹੋਈ ਕਰ ਰਹੇ। ਫੋਨ ਨੰਬਰ ਕਿਸੇ ਨਾਲ ਕਰਵਾ ਦਿਓ ਯਾਰ, ਤੁਸੀਂ ਮੇਰਾ ਕੱਢ ਕੇ ਦਿਖਾ ਲਓ ਰਿਕਾਰਡ। ਮੈਂ ਕਿਉਂ ਵਰਤ ਰਿਹਾ, ਮੈਂ ਆਪਣੇ ਕੰਮ ਵਰਤ ਰਿਹਾ। ਇਹ ਜਿਹੜੀ ਰਾਜਨੀਤੀ ਹੈ ਨਾ ਜਾਖੜ ਹੋਰਾਣੀਆਂ, ਉਹ ਉਹਨੂੰ ਵਰਤ ਰਿਹਾ, ਉਹਦੀ ਲੱਤ ਖਿੱਚ ਰਿਹਾ, ਉਹਨੂੰ ਐਂ ਕਰ ਰਿਹਾ, ਇਹ ਇਹਨਾਂ ਨੂੰ ਮੁਬਾਰਕ ਹੋਵੇ। ਮੈਂ ਤਾਂ ਪੋਜ਼ਿਟਿਵ ਰਾਜਨੀਤੀ ਕਰਦਾ, ਮੈਂ ਕੰਮ ਦੀ ਰਾਜਨੀਤੀ ਕਰਦਾ, ਮੈਂ ਚੰਮ ਦੀ ਰਾਜਨੀਤੀ ਨਹੀਂ ਕਰਦਾ। BJP ਕਹਿੰਦੀ 2027 'ਚ ਅਸੀਂ ਸਰਕਾਰ ਬਣਾ ਰਹੇ ਹਾਂ, ਐਤਕੀ ਜੇ ਦੂਜੇ ਨੰਬਰ 'ਤੇ ਕਿਤੋਂ ਆ ਗਏ ਮੈਂ ਮੰਨ ਜਾਊਂਗਾ ਇਹਨਾਂ ਨੂੰ। ਇਸ ਤੋਂ ਇਲਾਵਾ ਗਜਿੰਦਰ ਸ਼ੇਖਾਵਤ, ਤੁਸੀਂ ਦੇਖਿਆ ਲਗਾਤਾਰ ਐਕਟਿਵ ਨੇ, ਪ੍ਰਧਾਨ ਮੰਤਰੀ ਨੇ ਤੁਹਾਡੇ 'ਤੇ ਬਹੁਤ ਅਟੈਕ ਕੀਤੇ ਜਦੋਂ ਜਲੰਧਰ ਆਏ, ਕਹਿੰਦੇ ਕਿ ਕਾਗਜ਼ੀ CM ਹੈ, ਰਿਮੋਟ 'ਤੇ ਚੱਲਣ ਵਾਲਾ CM ਹੈ, ਔਰ ਸਾਰੇ ਦਿੱਲੀ ਤੋਂ ਫੈਸਲੇ ਜਿਹੜੇ ਉਹ ਲੈਂਦਾ। ਮਤਲਬ ਮੈਨੂੰ ਇਹ ਸਮਝ ਨਹੀਂ ਆਉਂਦੀ ਪ੍ਰਧਾਨ ਮੰਤਰੀ ਦੀ, ਪ੍ਰਧਾਨ ਮੰਤਰੀ ਕੋਲ ਲਫਜ਼ ਹੀ 4-5 ਨੇ, ਪਾਕਿਸਤਾਨ, ਹਿੰਦੁਸਤਾਨ, ਸ਼ਮਸ਼ਾਨ, ਕਬਰਸਤਾਨ, ਮਟਨ, ਮਛਲੀ, ਗਾਏ, ਭੈਂਸ, ਬੱਕਰੀ। ਪ੍ਰਧਾਨ ਮੰਤਰੀ ਤਾਂ ਇਹ ਵੀ ਕਹਿੰਦਾ ਜੇ ਇੰਡੀਆ ਗਠਬੰਧਨ ਦੀ ਸਰਕਾਰ ਬਣ ਗਈ, ਜੇ ਤੁਹਾਡੇ ਕੋਲ 3 ਬੱਕਰੀਆਂ ਨੇ 2 ਬੱਕਰੀਆਂ ਲੈ ਜਾਣਗੇ, ਉਹ ਜੇ ਤੁਹਾਡੇ ਕੋਲ 2 ਮੱਝਾਂ ਨੇ 1 ਮੱਝ ਲੈ ਜਾਣਗੇ, ਜੇ ਤੁਹਾਡੇ ਘਰ ਟੂਟੀ ਲੱਗੀ ਟੂਟੀ ਪੱਟ ਕੇ ਲੈ ਜਾਣਗੇ, ਜੇ ਤੁਹਾਡੇ ਕੋਲ ਸਾਈਕਲ ਆ ਉਹਦਾ ਪੈਡਲ ਲੈ ਜਾਣਗੇ ਜਾਂ ਹੈਂਡਲ ਲੈ ਜਾਣਗੇ, ਜੇ ਤੁਹਾਡੇ ਕੋਲ 2 ਚੱਪਲਾਂ ਨੇ 1 ਚੱਪਲ ਲੈ ਜਾਣਗੇ। ਇਹ ਪ੍ਰਧਾਨ ਮੰਤਰੀ ਦਾ ਲੈਵਲ ਹੈ, ਕਿਹੜੇ ਕਾਗਜ਼ੀ CM? ਅਸੀਂ ਸਾਰੇ ਫੈਸਲੇ ਇੱਥੇ ਕਰਦੇ ਹਾਂ, ਅਤੇ ਕਾਗਜ਼ੀ CM ਤਾਂ BJP ਦੇ ਨੇ। ਖੱਟਰ ਕਿੱਧਰ ਗਿਆ, ਸ਼ਿਵਰਾਜ ਚੌਹਾਨ ਕਿੱਧਰ ਗਿਆ, ਵਸੁੰਧਰਾ ਰਾਜੇ ਕਿੱਧਰ ਗਈ, ਵੈਂਕਈਆ ਨਾਇਡੂ ਕਿੱਧਰ ਗਿਆ, ਡਾਕਟਰ ਰਮਨ ਸਿੰਘ ਕਿੱਧਰ ਗਿਆ? ਅਗਲੀ ਵਾਰੀ ਯੋਗੀ ਦੀ ਹੈ, ਜਿਹੜੇ ਦਿੱਲੀ ਦਰਬਾਰ 'ਚ ਉੱਥੇ ਲੱਗਦਾ ਇਹਨਾਂ ਨੂੰ ਕਿ ਥੋੜ੍ਹਾ ਜਿਹਾ ਇਹਨਾਂ ਦਾ ਕੱਦ ਵਧਣ ਲੱਗਿਆ, ਨਾਲ ਦੀ ਨਾਲ ਕਹਿੰਦੇ ਚਲੋ ਸਤਿ ਸ਼੍ਰੀ ਅਕਾਲ। ਸੋ ਇਸ ਕਰਕੇ ਜਿਹੜਾ ਕਾਗਜ਼ੀ CM ਵਾਲਾ, ਜਾਂ 2 ਜਣਿਆਂ ਤੋਂ ਬਿਨਾਂ ਕਿਸੇ ਬੰਦੇ ਨੂੰ ਜਾਣਦੇ ਨਹੀਂ ਆਪਾਂ, ਡਿਕਟੇਟਰਸ਼ਿਪ ਬਣਾ ਰੱਖੀ ਹੈ ਉੱਥੇ। ਸੋ ਅਸੀਂ ਨਹੀਂ ਡਰਦੇ ਇਹਨਾਂ ਤੋਂ, ਅਸੀਂ ਆਪਣੀ ਪਾਰਟੀ, ਹਾਂ ਇੰਨਾ ਕੁ ਹੈਗਾ ਇਹ ਇਸ ਗੱਲ ਤੋਂ ਡਰਦੇ ਨੇ ਕਿ ਬਿਜਲੀ ਫਰੀ ਅਤੇ ਸਕੂਲ ਅਤੇ ਹਸਪਤਾਲ ਕਿਉਂ ਕਰਦੇ। ਜੇ ਇਹ ਗੱਲ ਸਾਰੇ ਦੇਸ਼ 'ਚ ਫੈਲ ਗਈ, ਆਮ ਆਦਮੀ ਪਾਰਟੀ ਸਾਰੇ ਮੁਲਕ 'ਚ ਫੈਲ ਜੂ, ਅਤੇ ਲੋਕ ਸਾਥੋਂ ਸਵਾਲ ਪੈਦਾ ਕਰਨਗੇ ਕਿ ਜੇ ਦਿੱਲੀ ਅਤੇ ਪੰਜਾਬ ਦੇ ਵਿੱਚ ਬਿਜਲੀ ਫਰੀ ਹੋ ਸਕਦੀ ਹੈ, ਸਾਰੇ ਦੇਸ਼ 'ਚ ਕਿਉਂ ਨਹੀਂ ਹੋ ਸਕਦੀ। ਤੁਸੀਂ ਯੋਗੀ ਦਾ ਜ਼ਿਕਰ ਕੀਤਾ, BJP ਲਗਾਤਾਰ ਇਹ ਕਹਿ ਰਹੀ ਹੈ ਕਿ ਯੋਗੀ ਮਾਡਲ ਅਸੀਂ ਪੰਜਾਬ 'ਚ ਲੈ ਕੇ ਆਵਾਂਗੇ, ਜਿਵੇਂ ਉੱਥੇ ਗੈਂਗਸਟਰ ਸਾਰੇ ਖਤਮ ਕਰਤੇ, ਇੱਥੇ ਵੀ ਗੈਂਗਸਟਰ ਜਿਹੜੇ ਖਤਮ ਕਰਾਂਗੇ, ਕਾਨੂੰਨ ਵਿਵਸਥਾ ਠੀਕ ਕਰਾਂਗੇ, ਗੈਂਗਸਟਰ ਕਲਚਰ ਅਸੀਂ ਖਤਮ ਕਰਾਂਗੇ। ਇੱਥੇ ਹੈ ਹੀ ਠੀਕ ਹੈ, ਇੱਥੇ ਕਿਹੜੇ, ਇੱਥੇ ਇੱਥੇ ਠੀਕ ਹੈ, ਜਿਹੜੇ ਆਉਂਦੇ ਨੇ ਉਹ ਹਰਿਆਣਾ, ਮੱਧ ਪ੍ਰਦੇਸ਼ ਅਤੇ UP ਵਾਲੀ ਨੇ, ਇੱਥੇ ਸਾਰਾ ਕੁਝ ਠੀਕ ਹੈ। ਜੇ ਲੋਅ ਐਂਡ ਆਰਡਰ ਠੀਕ ਨਾ ਹੋਵੇ ਤਾਂ ਟਾਟਾ ਸਟੀਲ ਵਰਗੀ ਕੰਪਨੀ ਕਿਉਂ ਆਵੇ ਇੱਥੇ? ਉਹ ਪਹਿਲਾਂ ਪੁੱਛ ਕੇ ਆਉਂਦੇ ਨੇ, 1,000,000,000 ਰੁਪਇਆ ਉਹਨੇ ਲਾਉਣਾ, ਮਨੀਪੁਰ 'ਚ ਲਾਊਗਾ ਕੋਈ ਫੈਕਟਰੀ, ਨੂੰਹ 'ਚ ਕੋਈ ਫੈਕਟਰੀ ਲਾ ਲਊਗਾ? ਸੋ ਮੋਦੀ ਸਾਹਿਬ, ਦੂਜੇ ਦੇਸ਼ ਦੀ ਫਿਕਰ ਕਰੋ, ਠੀਕ ਹੈ ਨਾ, ਸਾਡੀ ਫਿਕਰ ਨਾ ਕਰੋ, ਆਪਣੀ ਪੀੜ੍ਹੀ ਥੱਲੇ ਮੰਜਾ ਸੋਟੀ ਫੇਰੋ, ਠੀਕ ਹੈ ਨਾ। ਜਿੱਥੇ ਜਾਂਦੇ ਨੇ ਇਨਕੋ ਤੋੜ ਦੇਂਗੇ, ਇਨਕੋ ਹਮ ਯੇ ਕਰ ਦੇਂਗੇ, ਇਨਕੋ ਗ੍ਰਿਫਤਾਰ ਕਰ ਲੇਂਗੇ, ED ਆਏਗੀ, CD ਆਏਗੀ। ਜਦੋਂ ED ਆਉਂਦੀ ਹੈ ਫਿਰ ਉਹ ਪਹਿਲਾਂ ਬਾਅਦ 'ਚ ਪੈਸੇ ਲੈਂਦੇ ਉਹਨਾਂ ਤੋਂ, ਇਲੈਕਟ੍ਰਿਕ ਬੌਂਡ, ਉਹ ਕਹਿੰਦੇ ਸਾਡਾ ਚੰਦਾ ਹੈ। ਸੋ ਲੋਕਾਂ ਨੇ 6 ਰਾਊਂਡ ਦੇ ਵੋਟਾਂ ਦੇ ਵਿੱਚ ਸਫਾਇਆ ਕਰਤਾ। ਤੁਸੀਂ ਪਿਛਲੀ ਵਾਰ ਨਿਊਜ਼ 18 ਤੇ ਕਿਹਾ ਸੀਗਾ ਕਿ ਅਗਰ ਕੋਈ ਕ੍ਰਾਈਮ ਕਰੇਗਾ ਅਗਲੇ ਚੌਂਕ ਤੱਕ ਪਹੁੰਚੇ ਜਾਂ ਨਾ ਪਹੁੰਚੇ ਮੈਂ ਜ਼ਿੰਮੇਵਾਰ ਨਹੀਂ ਹੋਊਂਗਾ। ਐਨਕਾਊਂਟਰ ਹੋਏ ਕਈ ਥਾਵਾਂ 'ਤੇ, BJP ਇਸ ਗੱਲ ਨੂੰ ਵੀ ਕਹਿੰਦੀ, ਕਹਿੰਦੇ ਯੋਗੀ ਮਾਡਲ ਇਹ ਕਾਪੀ ਕੀਤਾ। ਯਾਰ ਕਮਾਲ ਹੈ, ਕਾਹਦਾ ਕਾਪੀ ਕੀਤਾ, ਕੀ ਕਾਪੀ ਕਰਨਾ? ਜਿਹੜਾ ਮੇਰੇ ਕੋਲ ਇੱਥੇ ਕ੍ਰਾਈਮ ਕਰੂਗਾ ਉਹੀ UP 'ਚ ਕ੍ਰਾਈਮ ਹੈ। 302 ਇੱਥੇ ਲੱਗਦੀ, 302 ਉੱਥੇ ਲੱਗਦੀ ਹੈ, ਇਹਦਾ ਮਤਲਬ ਜੇ 302 UP 'ਚ ਲੱਗਦੀ ਹੈ ਤਾਂ ਅਸੀਂ ਇੱਥੇ ਕਿਸੇ 'ਤੇ 302 ਲਾ ਦਈਏ ਤਾਂ ਅਸੀਂ ਕਰ ਲਿਆ, ਕਾਪੀ ਕਰ ਲਿਆ। ਦੇਸ਼ ਦਾ ਕਾਨੂੰਨ ਹੈ ਬਈ, ਫੈਡਰਲ ਹੈ,
ਮੈਂ ਕਿਸੇ ਨੂੰ ਵੀ ਅਲਾਓ ਨਹੀਂ ਕਰੂੰਗਾ ਕਿ ਸਾਡੇ ਮੇਰੇ 3.5 ਕਰੋੜ ਸ਼ਹਿਰੀਆਂ ਨੂੰ, ਮੇਰੇ ਨਾਗਰਿਕਾਂ ਨੂੰ ਕੋਈ ਜਿਹੜਾ ਇੱਕ ਛੋਟਾ ਜਿਹਾ ਪਿਸਤੌਲ ਲੈ ਕੇ ਉੱਥੇ ਜਿਉਣਾ ਦੁੱਭਰ ਕਰੇ। ਪੰਜਾਬ ਪੁਲਿਸ ਵਨ ਆਫ ਦਾ ਬੈਸਟ ਪੁਲਿਸ ਇਨ ਦਾ ਕੰਟਰੀ, ਸਭ ਤੋਂ ਬੈਸਟ ਗੱਡੀਆਂ ਉਹਨਾਂ ਕੋਲ ਨੇ, ਸਭ ਤੋਂ ਬੈਸਟ ਇਨਫਰਾਸਟ੍ਰਕਚਰ ਉਹਨਾਂ ਕੋਲ ਹੈ। ਸੋ ਪੰਜਾਬ ਬੜਾ ਘੁੱਗ ਵੱਸਦਾ, ਗੁਰੂਆਂ ਦੇ ਨਾਂ 'ਤੇ ਵੱਸਦਾ। ਇਹ ਕੋਸ਼ਿਸ਼ ਕਰਦੇ ਨਫ਼ਰਤ ਦੀ ਰਾਜਨੀਤੀ ਕਰਨ ਦੀ ਕੋਸ਼ਿਸ਼ ਕਰਦੇ ਆ, ਇਹ ਲੜਾਉਂਦੇ ਆ, ਇਹਨੂੰ ਇਹਦੇ ਨਾਲ ਲੜਾ ਦਿਉ, ਉਹਨੂੰ ਉਹਦੇ ਨਾਲ ਲੜਾ ਦਿਉ। ਪੰਜਾਬ 'ਚ ਚੱਲਦਾ ਨਹੀਂ। ਡਰੱਗਸ ਨੂੰ ਲੈ ਕੇ ਬੀਜੇਪੀ ਬਹੁਤ ਸਵਾਲ ਖੜੇ ਕਰ ਰਹੀ, ਕਹਿੰਦੇ ਕਿ ਨਸ਼ਾ ਅਜੇ ਵੀ ਪੰਜਾਬ 'ਚ ਉਸੇ ਤਰੀਕੇ ਨਾਲ ਚੱਲ ਰਿਹਾ। ਜਦੋਂ ਡਰੱਗ ਸ਼ੁਰੂ ਹੋਇਆ ਸੀ ਉਦੋਂ ਸਰਕਾਰ ਕਿਹਦੀ ਸੀ? ਅਕਾਲੀ ਦਲ ਨਾਲ ਮਿਲ ਕੇ, ਇਹਨਾਂ ਦੀ ਸੀ। ਅਰੁਣ ਜੇਤਲੀ ਹਰਾ ਕੇ ਭੇਜਿਆ ਇੱਥੋਂ, ਕਿਉਂਕਿ ਮਜੀਠੀਆ ਸੀ ਉੱਥੇ, ਠੀਕ ਹੈ ਨਾ। ਸੋ ਕਿੰਗ ਪਿੰਨ ਤਾਂ ਇਹਨਾਂ ਦੇ ਨੇ। ਲੇਕਿਨ ਇਸ ਵੇਲੇ ਡਰੱਗਸ ਨੂੰ ਲੈ ਕੇ ਸਿਚੁਏਸ਼ਨ ਕੀ ਕੀ ਪੰਜਾਬ 'ਚ ਡਰੱਗਸ ਖਤਮ ਹੋ ਸਕਦਾ? ਬਹੁਤ ਜ਼ਿਆਦਾ ਕੰਟਰੋਲ ਹੋ ਗਿਆ। ਖਤਮ ਹੋ ਸਕਦਾ? ਹੋ ਸਕਦਾ, ਕਿਉਂ ਨਹੀਂ ਹੋ ਸਕਦਾ। ਲੋਕਾਂ ਨੂੰ ਨਾਲ ਲੈ ਕੇ ਇੱਕ ਸੋਸ਼ਲ ਮੂਵਮੈਂਟ ਬਣਾਉਣ ਲੱਗੇ ਹੋਏ ਹਾਂ ਅਸੀਂ। ਪੁਲਿਸ ਨੂੰ ਵੀ ਬਹੁਤ ਅਸੀਂ ਸਟ੍ਰਿਕਟ ਐਕਸ਼ਨ ਕੀਤੇ ਹੋਏ ਨੇ ਕਿ ਇਹ ਨਹੀਂ ਹੋ ਸਕਦਾ ਕਿ ਤੁਹਾਨੂੰ ਕੋਈ ਪਿੰਡ ਵਾਲੇ ਨਸ਼ਾ ਤਸਕਰ ਨੂੰ ਫੜਾ ਕੇ ਜਾਣ ਅਤੇ ਉਹ ਤੁਸੀਂ ਪਿੰਡ ਪਹਿਲਾਂ ਬਾਅਦ 'ਚ ਪਹੁੰਚੋ, ਉਹ ਪਹਿਲਾਂ ਪਹੁੰਚੇ। ਕਾਨੂੰਨ ਥੋੜ੍ਹੇ ਜਿਹੇ ਨਰਮ ਨੇ, ਉਹਨੂੰ ਅਸੀਂ ਪੰਜਾਬ ਲੈਵਲ 'ਤੇ ਵੀ ਇਸ ਕਾਨੂੰਨ ਨੂੰ ਸਖਤ ਕਰਾਂਗੇ। NDPS ਇੰਡੀਆ ਅਲਾਇੰਸ ਨੂੰ ਲੈ ਕੇ ਬੀਜੇਪੀ ਇਹ ਕਹਿ ਰਹੀ, ਕਹਿੰਦੇ ਕਿ ਚੰਡੀਗੜ੍ਹ ਤੱਕ, ਦਿੱਲੀ ਤੱਕ ਤਾਂ ਇਕੱਠੇ ਨੇ, ਇੱਥੇ ਆ ਕੇ ਸਿਰਫ ਦਿਖਾਵੇ ਦੇ ਲਈ ਵੱਖੋ ਵੱਖ ਲੜ ਰਹੇ ਨੇ। ਇੱਥੇ ਕੈਂਡੀਡੇਟ ਵੀ ਆਪਸ 'ਚ ਸੈੱਟ ਕੀਤੇ ਹੋਏ ਨੇ, ਚਾਹੇ ਲੁਧਿਆਣੇ ਦੀ ਗੱਲ ਕੀਤੀ ਜਾਵੇ, ਬਠਿੰਡੇ ਦੀ ਗੱਲ ਕੀਤੀ ਜਾਵੇ, ਲੇਕਿਨ ਆਪਸ 'ਚ ਇਕੱਠੇ ਲੜ ਰਹੇ ਆ। ਦੇਖੋ ਜੀ, ਪੰਜਾਬ ਦੇ ਵਿੱਚ ਮੈਂ ਪਹਿਲਾਂ ਕਹਿਤਾ ਸੀ ਮੈਂ ਕੋਈ ਅਲਾਇੰਸ ਨਹੀਂ ਕਰੂੰਗਾ, ਆਮ ਆਦਮੀ ਪਾਰਟੀ ਇਕੱਠੇ ਜਿਹੜੀ ਨਹੀਂ ਲੜ ਸਕਦੀ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਲੋਕ ਇਕੱਠੇ ਨੇ। ਬਾਕੀ ਸੰਵਿਧਾਨ ਨੂੰ ਅਤੇ ਲੋਕਤੰਤਰ ਨੂੰ ਬਚਾਉਣ ਲਈ ਜੇ ਦੇਸ਼ ਹੀ ਨਾ ਰਿਹਾ ਪੰਕਜ, ਕਾਹਦੀਆਂ ਪਾਰਟੀਆਂ ਫਿਰ? ਜੇ ਲੋਕਤੰਤਰ ਨਹੀਂ ਰਿਹਾ, ਸੰਵਿਧਾਨ ਨਹੀਂ ਰਹਿ ਰਿਹਾ, ਬਾਬਾ ਸਾਹਿਬ ਦਾ ਲਿਖਿਆ ਹੋਇਆ ਸੰਵਿਧਾਨ, ਜੇ ਇਹੀ ਨਾ ਰਿਹਾ ਫਿਰ ਕਾਹਦੇ ਮੁੱਖ ਮੰਤਰੀ? ਪਹਿਲਾਂ ਸੰਵਿਧਾਨ ਵੀ ਤਾਂ ਬਚਾਉਣਾ ਪਊਗਾ ਨਾ। ਸੋ ਅਸੀਂ ਆਪਣਾ ਅਲਾਇੰਸ ਬਣਾਇਆ ਹੋਇਆ ਕਈ ਪਾਰਟੀਆਂ ਦਾ, ਇਕੱਲਾ ਕਾਂਗਰਸ ਨਾਲ ਥੋੜ੍ਹੀ ਹੈ। ਤੁਸੀਂ ਕਾਂਗਰਸ ਨਾਲ ਕਿਉਂ ਮੰਨਦੇ ਹੋ? ਇੰਡੀਆ ਗਠਬੰਧਨ ਉਹਦੇ 'ਚ ਅਖਿਲੇਸ਼ ਦੀ ਪਾਰਟੀ ਹੈ, ਉਹਦੇ 'ਚ ਤੇਜਸਵੀ ਦੀ ਪਾਰਟੀ ਹੈ, ਉਹ 'ਚ ਉਧਵ ਠਾਕਰੇ ਦੀ ਪਾਰਟੀ ਹੈ, ਉਹਦੇ ਸ਼ਰਦ ਪਵਾਰ ਦੀ ਪਾਰਟੀ ਹੈ, ਹੇਮੰਤ ਸੁਰੇਨ ਦੀ ਪਾਰਟੀ ਹੈ, ਉਹਦੇ 'ਚ ਮਮਤਾ ਬੈਨਰਜੀ ਦੀ ਪਾਰਟੀ ਹੈ, ਉਹ 'ਚ ਬਿਜੇਨ ਦੀ ਪਾਰਟੀ ਹੈ ਕੇਰਲਾ ਦੇ ਮੁੱਖ ਮੰਤਰੀ, ਉਹ 'ਚ ਤਮਿਲਨਾਡੂ ਦੇ ਮੁੱਖ ਮੰਤਰੀ ਦੀ ਪਾਰਟੀ ਹੈ। ਬਹੁਤ ਸਾਰੀਆਂ ਪਾਰਟੀਆਂ ਇਕੱਠੀਆਂ ਨੇ, ਸੋ ਇਕੱਠੇ ਲੜ ਰਹੇ ਹਾਂ। ਔਰ ਇੰਡੀਆ ਗਠਬੰਧਨ ਦਾ ਜਿਹੜਾ ਹੁਣ ਆ ਰਿਹਾ ਸਾਡੇ ਕੋਲ, ਇੰਡੀਆ ਗਠਬੰਧਨ ਦੀ ਸਰਕਾਰ ਬਣ ਰਹੀ ਹੈ। ਕਿੰਨੀਆਂ ਸੀਟਾਂ ਆ ਰਹੀਆਂ? ਸਰਕਾਰ ਬਣ ਰਹੀ ਹੈ ਅਤੇ ਪੰਜਾਬ ਦਾ ਸਭ ਤੋਂ ਵੱਡਾ ਹਿੱਸਾ ਜਿਹੜਾ ਪੰਜਾਬ ਦਾ ਹੋਊਗਾ। ਬੀਜੇਪੀ ਕਿੱਥੇ ਖੜੀ ਹੈ? ਹਾਂਜੀ, ਬੀਜੇਪੀ ਕਿੱਥੇ? ਇਹ ਤਾਂ ਤੁਸੀਂ ਦੱਸੋ, ਤੁਹਾਡੇ ਕੋਲ ਆਉਂਦੇ ਨੇ ਸਰਵਿਸ। ਤੁਸੀਂ ਕਿਹਾ ਸੀਗਾ ਕਿ ਕੁਲਦੀਪ ਧਾਲੀਵਾਲ ਨੂੰ ਮੰਤਰੀ ਬਣਾਵਾਂਗੇ ਜੇ ਇੰਡੀਆ ਅਲਾਇੰਸ ਦੀ ਸਰਕਾਰ ਬਣਦੀ। ਮੈਂ ਇੱਦਾਂ ਨਹੀਂ ਕਿਹਾ ਸੀ, ਮੈਂ ਕਿਹਾ ਵੀ ਇਹਨਾਂ ਨੂੰ ਵੱਡੇ ਬਣਾਓ ਸਾਰਿਆਂ ਨੂੰ। MLA ਨੇ ਹੁਣ, ਮਿਨਿਸਟਰ ਨੇ ਪੰਜਾਬ ਦੇ, ਜਦੋਂ ਸੈਂਟਰ ਦੀ ਰਾਜਨੀਤੀ ਜਾਣਗੇ ਆਪ ਹੀ ਵੱਡੇ ਬਣ ਜਾਣਗੇ। ਸੋ ਬਾ ਇਹ ਤਾਂ ਬਾਅਦ ਦੀਆਂ ਗੱਲਾਂ। ਪਿੰਡਾਂ 'ਚ, ਨਹਿਰਾਂ 'ਚ ਪਾਣੀ ਦਾ ਤੁਸੀਂ ਜ਼ਿਕਰ ਕੀਤਾ, ਪਹੁੰਚਾਵਾਂਗੇ, ਅਜੇ ਵੀ ਬਹੁਤ ਸਾਰੀਆਂ ਥਾਵਾਂ ਅਜਿਹੀਆਂ ਜਿੱਥੇ ਪਾਣੀ ਨਹੀਂ ਪਹੁੰਚਿਆ। ਪਹਿਲਾਂ ਜਿੱਥੇ ਪਾਣੀ ਪਹੁੰਚਿਆ ਦੱਸ ਦੇ, ਜਿਹੜੀਆਂ ਵੀਡੀਓ ਆਉਂਦੀਆਂ ਨੇ ਗਲਤ ਆਉਂਦੀਆਂ ਨੇ? ਨਹੀਂ, ਕਈ ਥਾਵਾਂ 'ਤੇ ਪਹੁੰਚਿਆ, ਪਿੰਡਾਂ 'ਚ ਪਹੁੰਚਿਆ? ਕਈ ਥਾਵਾਂ 'ਤੇ ਨਹੀਂ, 70% ਦੇ ਨੇੜੇ ਦੇ ਲੱਗ ਗਏ, ਜਿੱਥੇ 25-25 ਸਾਲ ਤੋਂ ਲੋਕ ਕਹਿੰਦੇ ਪਾਣੀ ਦੇਖਿਆ, 40-40 ਸਾਲ ਤੋਂ ਪਾਣੀ ਦੇਖਿਆ। ਮੈਨੂੰ ਪਾਣੀ ਦਾ ਕਮਿਸ਼ਨ ਆਉਂਦਾ, ਮੈਂ ਵੱਧ ਕਿਉਂ ਦਿਖਾਊਂਗਾ? ਮੇਰਾ ਤਾਂ ਸਗੋਂ ਫਾਇਦਾ ਇਹ ਹੁੰਦਾ, ਜਿੰਨਾ ਪਾਣੀ ਪਹੁੰਚੂਗਾ, ਟਿਊਬਵੈੱਲ ਬੰਦ ਹੋਣਗੇ, ਧਰਤੀ ਦਾ ਪਾਣੀ ਬਚੂਗਾ ਥੱਲੋਂ, ਅਤੇ ਬਿਜਲੀ ਦਾ ਸਬਸਿਡੀ ਬਚੂਗੀ, ਠੀਕ ਹੈ ਨਾ। ਮੈਨੂੰ ਤਾਂ ਡਬਲ ਫਾਇਦਾ, ਪਵਨ ਗੁਰੂ, ਪਾਣੀ ਪਿਤਾ, ਮਾਤਾ ਧਰਤ ਮਾਤ, ਇਹ ਵੀ ਤਾਂ ਬਚਨ ਆਪਾਂ ਨੇ ਨਿਭਾਉਣੇ ਆ ਗੁਰੂ ਸਾਹਿਬ ਦਾ ਕਿਤੇ ਨਾ ਕਿਤੇ। 33% ਮੇਰੇ ਕਹੇ ਅਤੇ ਪੂਸਾ 44 ਜਿਹੜੀ ਹੈ ਨਾ, ਇਸ ਵਾਰ ਮੈਂ ਅਪੀਲ ਕੀਤੀ ਸੀ ਪਿਛਲੀ ਵਾਰ, 33% ਲੋਕਾਂ ਨੇ ਨਹੀਂ ਲਾਈ, ਉਹ ਥਾਂ 'ਤੇ PR 127-128 ਲਾ ਲਈ, 477 ਕਰੋੜ ਦੀ ਬਿਜਲੀ ਬਚ ਗਈ। ਬਿਜਲੀ ਨੂੰ ਲੈ ਕੇ 5 ਬਿਲੀਅਨ ਕਿਊਸਿਕ ਲੀਟਰ ਪਾਣੀ ਬਚ ਗਿਆ, ਕਿਉਂਕਿ ਪੂਸਾ 152 ਤੋਂ 55 ਦਿਨ ਲੈਂਦੀ ਹੈ, PR 126-92 ਤੋਂ 95 ਦਿਨ ਲੈਂਦੀ ਹੈ, 2 ਮਹੀਨੇ ਦਾ ਫਰਕ ਪੈ ਜਾਂਦਾ। ਸੋ ਮੈਂ ਇਸ ਵਾਰ ਵੀ ਕਹਿ ਰਿਹਾ ਕਿ ਪੂਸਾ ਨਹੀਂ ਬੀਜੀ। ਬਿਜਲੀ ਨੂੰ ਲੈ ਕੇ ਇਸ ਵੇਲੇ ਸਿਚੁਏਸ਼ਨ ਕੀ ਹੈ? ਕਿਉਂਕਿ ਪੀਕ ਸਭ ਤੋਂ ਜ਼ਿਆਦਾ ਇਸ ਵੇਲੇ ਗਰਮੀ ਪੈ ਰਹੀ ਹੈ, 45-40, ਕਈ ਥਾਵਾਂ 'ਤੇ
ਕਈ ਥਾਵਾਂ ਤੇ ਕੱਟ ਲੱਗੇ ਨੇ ਉਹ ਕੱਟਾਂ ਤੇ ਲੋਕਲ ਕੋਈ ਫਾਲਟ ਆ ਗਿਆ ਹੋਣਾ ਯਾਰ, ਕੋਈ ਟਰਾਂਸਫਾਰਮਰ ਕਈ ਵਾਰੀ ਲੋਕ ਕੀ ਕਰਦੇ ਆਪਾਂ ਤਾਂ ਹੁਣ ਹੈਗੇ ਹੀ, ਉਹਨਾਂ ਲੋਕ 5 ਕਿਲੋਵਾਟ ਦਾ ਦਿਖਾਉਂਦੇ ਆ, ਹੁੰਦਾ 10 ਹੈ, ਕਈ ਵਾਰੀ ਟਰਾਂਸਫਾਰਮਰ 'ਤੇ ਲੋਡ ਪੈ ਜਾਂਦਾ। ਪਰ ਅਸੀਂ ਕਿਹਾ ਕਿ ਟੀਮਾਂ ਇਸ ਵਕਤ ਬਿਲਕੁਲ ਹਰੇਕ ਟਰਾਂਸਫਾਰਮਰ 'ਤੇ ਟੀਮ ਹੋਵੇ, ਕੋਈ ਫਿਊਜ਼ ਉੱਡਦਾ ਟਰਾਂਸਫਾਰਮਰ 'ਚ ਕੁਝ ਆਉਂਦਾ ਨਾਲ ਦੀ ਨਾਲ ਉਹਨੂੰ ਰਿਪੇਅਰ ਕਰਕੇ। ਕਿੰਨੀ ਇਸ ਵੇਲੇ ਸਿਚੁਏਸ਼ਨ ਕੀ ਹੈ ਬਿਜਲੀ ਨੂੰ? ਸਾਡੇ ਕੋਲ ਸਰਪਲਸ ਬਿਜਲੀ ਹੈ, ਕੋਈ ਕੱਟ ਨਹੀਂ, ਕੋਈ ਸ਼ਡਿਊਲਡ ਕੱਟ ਨਹੀਂ ਲੱਗ ਰਿਹਾ। ਈਵਨ 15 ਜੂਨ ਤੋਂ ਝੋਨਾ ਹੈ ਅਤੇ ਉਹਦੇ ਵਾਸਤੇ 8 ਨਹੀਂ, ਮੈਂ 8 ਮਿਨੀਮਮ ਲਿਖਿਆ, 12-12 13-13 ਘੰਟੇ ਬਿਜਲੀ ਦੇਵਾਂਗੇ। ਸਾਡੇ ਕੋਲ ਸੋਲਰ ਦੀ ਬਿਜਲੀ ਹੈ, ਸਾਡੇ ਕੋਲ ਅਸੀਂ ਤਾਂ ਰਾਤ ਨੂੰ ਬਿਜਲੀ ਵੇਚਦੇ ਹਾਂ, 286 ਕਰੋੜ ਦੀ ਬਿਜਲੀ ਵੇਚਤੀ 3 ਦਿਨ ਪਹਿਲਾਂ ਤੱਕ, 286 ਕਰੋੜ ਦੀ ਰਾਤ ਨੂੰ ਅਸੀਂ ਬਿਜਲੀ ਵੇਚਦੇ ਹਾਂ, 8 ਰੁਪਏ 37 ਰੁਪਏ ਪਰ ਯੂਨਿਟ ਦੇ ਹਿਸਾਬ 'ਤੇ, ਸਾਨੂੰ ਉਹ 4 ਰੁਪਏ 33 ਪੈਂਦੀ ਹੈ। ਮੈਂ ਬਿਜਲੀ ਬੋਰਡ ਨੂੰ ਬਹੁਤ ਅੱਪ ਲੈ ਕੇ ਆਉਣਾ, ਮਾਰਕਫੈਡ ਨੂੰ ਅੱਪ ਲੈ ਕੇ ਆਉਣਾ, ਵੇਰਕਾ ਨੂੰ ਅੱਪ ਲੈ ਕੇ ਆਉਣਾ। ਮੈਂ ਤਾਂ ਆਪਣੇ ਪਰਿਵਾਰ ਵਾਂਗੂ ਸਮਝਦਾ ਕਿ ਇੱਕ ਇੱਕ ਪੈਸਾ ਵੀ ਜੇ ਘਟਾਉਣਾ ਪੈ ਜਾਵੇ ਕਿਸੇ ਤੋਂ, ਜੇ 2 ਰੁਪਏ 54 ਪੈਸਿਆਂ 'ਤੇ ਅਸੀਂ ਸਮਝੌਤਾ ਕੀਤਾ, ਉਹ 2 ਰੁਪਏ 56 74 ਪੈਸਿਆਂ ਤੋਂ ਲੈ ਕੇ ਆਏ ਉਹਨਾਂ ਨੂੰ, 56 ਤੇ ਸੀ, ਮੈਂ 2 ਪੈਸੇ ਹੋਰ ਕਟਾ ਲਓ। ਕਹਿੰਦੇ 2 ਪੈਸੇ ਸੀ, ਸਰਕਾਰ ਕੋਲ ਕਿਆ ਫਰਕ ਪੜਦਾ ਹੈ? ਮੈਂ 2-54 'ਤੇ ਫਾਈਨਲ ਕਰੋ, ਮੈਂ ਦੱਸਦਾ 2 ਪੈਸਿਆਂ ਨਾਲ 350 ਕਰੋੜ ਦਾ ਫਰਕ ਪੈ ਜਾਂਦਾ। ਸੋ ਮੈਂ ਤਾਂ 1 ਰੁਪਈਆ ਬਚਾਉਣਾ ਪੰਜਾਬ ਦਾ, ਅਤੇ ਉਹੀ ਪੈਸਾ ਬਚਾ ਕੇ ਮੈਂ ਲੋਕਾਂ ਨੂੰ ਦਿਊਂਗਾ। 43,000 ਨੌਕਰੀਆਂ ਦੇਤੀਆਂ, ਫਿਰ ਹੁਣ ਕਿਵੇਂ ਬਿਜਲੀ ਦੇ ਬਿੱਲ ਫ੍ਰੀ ਆਉਣ ਲੱਗ ਗਏ, ਹੁਣ ਕਿਵੇਂ ਬਿਜਲੀ ਜਿਹੜੀ ਹੈ ਦਿਨੇ ਆਉਣ ਲੱਗ ਗਈ? ਇੱਕ ਕਿਸਾਨ ਮੈਨੂੰ ਕਹਿੰਦਾ ਤੁਸੀਂ ਸਾਨੂੰ ਅਫਸਰ ਬਣਾਤਾ, ਮੈਂ ਕਿਵੇਂ? ਕਹਿੰਦਾ ਅਫਸਰਾਂ ਦੇ ਦਫ਼ਤਰ 9 ਤੋਂ 5 ਲੱਗਦੇ ਹੁੰਦੇ ਨੇ, ਅਸੀਂ ਤਾਂ ਕਹਿੰਦਾ ਰਾਤ ਨੂੰ ਉੱਥੇ ਖੱਜਲ ਖੁਆਰ ਹੁੰਦੇ ਸੀ, ਸੱਪਾਂ ਦੀਆਂ ਸਿਰੀਆਂ ਮਿੱਧੀ ਜਾਂਦੇ ਸੀ। ਕਹਿੰਦਾ ਹੁਣ 9 ਤੋਂ 5 ਆਉਂਦੀ ਹੈ, ਅਸੀਂ ਦਿਨੇ ਹੀ ਜਿਹੜਾ ਝੋਨੇ ਨੂੰ ਜਾਂ ਕਣਕ ਨੂੰ ਪਾਣੀ ਲੈ ਕੇ ਆਏ। ਅੱਛਾ, 3 ਸਾਲ ਪਏ ਨੇ ਤੁਹਾਡੇ ਕੋਲ ਪੰਜਾਬ ਨੂੰ ਲੈ ਕੇ, ਇਸ ਵੇਲੇ ਮਾਡਲ ਕੀ ਕਰ ਸਕਦੇ ਹੋ 3 ਸਾਲ? ਇੱਕ ਤਾਂ ਤੁਸੀਂ ਬਿਜਲੀ ਮਹਿਲਾਵਾਂ ਦਾ ਕਿਹਾ, ਹੋਰ ਕੀ ਹੈ ਤੁਹਾਡੇ? ਬਹੁਤ ਕੁਛ ਅਜੇ, ਨੌਕਰੀਆਂ ਬਹੁਤ ਦੇਣੀਆਂ ਜੀ, ਹਜੇ 43,000 ਹੀ ਦਿੱਤੀ ਹੈ, ਹਜੇ ਇੰਡਸਟਰੀ ਨੇ ਇੱਥੇ ਆਉਣਾ। ਆਪਾਂ ਨੇ ਖਰੀਦ ਲਿਆ ਹੁਣ ਥਰਮਲ ਪਲਾਂਟ, ਜਿਹੜਾ ਪ੍ਰਾਈਵੇਟ ਸਾਨੂੰ GVK ਵਾਲਾ ਗੋਬਿੰਦਗੜ੍ਹ ਗੋਬਿੰਦਵਾਲ ਸਾਹਿਬ ਵਾਲਾ, 540 ਮੈਗਾਵਾਟ ਦਾ, ਇੱਕ ਪਹਿਲੇ ਦਿਨ ਹੀ 1.5 ਰੁਪਈਆ ਪਰ ਯੂਨਿਟ ਸਸਤੀ ਪੈਣ ਲੱਗ ਗਈ ਬਿਜਲੀ। ਹੁਣ ਘਰਾਂ ਵਾਲੀ ਤਾਂ ਫ੍ਰੀ ਹੈ, ਖੇਤਾਂ ਵਾਲੀ ਫ੍ਰੀ ਹੈ, ਹੁਣ ਮੈਂ ਇੰਡਸਟਰੀ ਵਾਲੀ ਬਿਜਲੀ ਦਾ ਰੇਟ ਸਸਤਾ ਕਰੂੰਗਾ। ਆਉਣ ਵਾਲੇ ਦਿਨਾਂ 'ਚ ਮੈਂ ਇੰਡਸਟਰੀਲਿਸਟਾਂ ਨਾਲ ਮੀਟਿੰਗ ਕਰੂੰਗਾ, ਜਦੋਂ ਫਿਰ ਇੰਡਸਟਰੀ ਦੀ ਬਿਜਲੀ ਸਸਤੀ ਕਰੂ, ਜਦੋਂ ਇੰਡਸਟਰੀ ਆਊਗੀ ਨਾ, ਫਿਰ ਲੱਖਾਂ ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ, ਠੀਕ ਹੈ ਨਾ? ਹੁਣ 3-4 ਹਾਈਵੇ ਹੋ ਗਏ ਆਪਣੇ ਕੋਲ ਦਿੱਲੀ ਵਾਸਤੇ। ਸੋ ਹੁਣ ਪੰਜਾਬ ਨੂੰ ਖੇਤੀ ਦੇ ਨਾਲ ਨਾਲ, ਜੇ ਕਿਸਾਨ ਦੇ ਕੋਲ ਖੇਤੀ ਦੇ ਨਾਲ ਨਾਲ ਕੋਈ ਹੋਰ ਇਨਕਮ ਵੀ ਹੋਵੇ ਨਾ, ਉਹਦਾ ਮੁੰਡਾ ਕਿਤੋਂ ਹੋਰ 50,000 ਰੁਪਇਆ ਮਹੀਨਾ ਉਹਦਾ ਮੁੰਡਾ ਕਿਸੇ ਫੈਕਟਰੀ 'ਚ ਇੰਜੀਨੀਅਰ ਹੋਵੇ ਜਾਂ ਉਹਦੀ ਡਿਗਰੀ ਮੁਤਾਬਕ ਉੱਧਰੋਂ ਆਉਂਦਾ ਹੋਵੇ, ਫਿਰ ਅੱਧੇ ਘੰਟੇ ਦੇ ਗੜੇ ਕਬੀਲਦਾਰੀ ਨੂੰ ਥੱਲੇ ਨਹੀਂ ਲਾ ਸਕਦੇ। ਸੋ ਮੈਂ ਖੇਤੀ ਨੂੰ ਲਾਹੇਵੰਦ ਧੰਦਾ ਬਣਾਉਣਾ, ਨਾਲ ਨਾਲ ਕਿਸਾਨਾਂ ਦੇ ਧੀਆਂ ਪੁੱਤਾਂ ਨੂੰ ਅਤੇ ਸਾਰੇ ਲੋਕਾਂ ਨੂੰ, ਆਮ ਗਰੀਬਾਂ ਨੂੰ, ਦਲਿਤਾਂ ਨੂੰ, ਬੱਚਿਆਂ ਨੂੰ ਪੜ੍ਹਾ ਕੇ ਉਹਦੇ ਅਫਸਰ ਬਣਾਉਣੇ। ਦੇਖੋ, ਗਰੀਬੀ ਬੱਚੇ ਦੂਰ ਕਰ ਸਕਦੇ ਨੇ ਪੜ੍ਹ ਕੇ। ਹੁਣ ਇਸ ਵਕਤ 98% ਰਿਜ਼ਲਟ ਆਇਆ ਸਰਕਾਰੀ ਸਕੂਲਾਂ ਦਾ, JEE ਕਲੀਅਰ ਕਰ ਗਏ ਪਹਿਲੀ ਵਾਰ 158 ਬੱਚੇ। ਆਮ ਘਰਾਂ ਦੇ ਬੱਚੇ ਨੇ, ਗਰੀਬਾਂ ਦੇ ਬੱਚੇ ਨੇ, ਉਹ ਜਦੋਂ 2-3 ਲੱਖ ਦੇ ਪੈਕੇਜ 'ਤੇ ਲੱਗਣਗੇ, ਜਦੋਂ 3-3 ਲੱਖ ਰੁਪਏ ਮਹੀਨੇ ਦੇ ਪੈਕੇਜ 'ਤੇ, ਤਾਂ ਗਰੀਬੀਆਂ ਦੂਰ ਹੋ ਜਾਣਗੀਆਂ। ਸੋ ਇਹ ਮੇਰਾ ਵਿਜ਼ਨ ਹੈ, ਰੰਗਲਾ ਪੰਜਾਬ ਬਣਾਉਣਾ ਤਾਂ ਬਣਾਉਣਾ। ਮੈਂ ਕੋਈ ਹੋਰ ਨਾ ਕਿਸੇ ਠੇਕੇ 'ਚ ਹਿੱਸਾ ਪਾਉਣਾ, ਨਾ ਖੱਡ 'ਚ। ਕਿੰਨੀ ਜ਼ਮੀਨ ਹੈ ਤੁਹਾਡੇ ਕੋਲ? ਯਾਰ ਮੇਰੇ ਕੋਲ ਤਾਂ ਉਹ ਤਾਂ ਪੜ੍ਹ ਲਿਓ ਯਾਰ, ਨੋਮੀਨੇਸ਼ਨ 'ਚ ਜਿਹੜੀ ਮੇਰੇ ਕੋਲ ਜੱਦੀ ਜ਼ਮੀਨ ਹੈ, ਮੇਰੇ ਕੋਲ ਉਹੀ ਹੈ। ਠੇਕੇ 'ਤੇ ਦਿੱਤੀ ਹੈ ਜਾਂ ਆਪ ਕਰਦੇ? ਨਹੀਂ, ਠੇਕੇ ਦਿੱਤੀ ਹੋਈ ਹੈ, ਬਾਕੀ ਮੈਨੂੰ ਲੱਗਦਾ ਹੈ 1-2 ਕਿਲਾਇਤ ਕੀ ਵਿਕ ਜੂਗਾ, ਠੀਕ ਹੈ। ਇਨਕਮ ਟੈਕਸ ਦੇ ਵਿੱਚ ਭਰਨਾ ਪੈਂਦਾ, ਉਹ ਇੰਨਾ ਹੈ ਨਹੀਂ ਗਾ ਪੱਕੇ ਦਾ ਪੈਸਾ। ਸੋ ਇਹ ਗੱਲ ਤਾਂ ਅਸੀਂ ਮੁੱਖ ਮੰਤਰੀ ਨੂੰ ਸਵਾਲ ਪੁੱਛ ਲਓ, ਕਿੰਨੀ ਜ਼ਮੀਨ ਹੈ ਤੁਹਾਡੇ ਕੋਲ? ਨੋਮੀਨੇਸ਼ਨ ਪਏ ਆ ਸਾਰਿਆਂ ਦੇ, ਕੱਢ ਲਓ। ਸੀਐਮ ਬਣਨ ਤੋਂ ਪਹਿਲਾਂ ਕੁਛ ਹੋਰ ਹੁੰਦਾ, ਸੀਐਮ ਬਣਨ ਤੋਂ ਬਾਅਦ ਫਿਰ ਬਹੁਤ ਸਾਰੇ ਕੱਢੋ ਨਾ, ਇੱਦਾਂ ਡਾਇਰੈਕਟ ਕੇ ਪੁੱਛਦੇ ਹੋ ਤੁਸੀਂ, ਸਗੋਂ ਕੱਢ ਕੇ ਲਿਆਓ ਮੇਰੇ ਕੋਲ। ਕਿਹਾ ਤੁਹਾਡੇ ਕੋਲ ਸੀਐਮ ਬਣਨ ਤੋਂ ਪਹਿਲਾਂ ਇੰਨੀ ਸੀ, ਹੁਣ ਇੰਨੀ ਵੱਧ ਗਈ, ਮੇਰੇ ਕੋਲ ਲਿਆਓ।
ਸੁਖਪਾਲ ਖਹਿਰਾ ਪ੍ਰਵਾਸੀਆਂ ਨੂੰ ਲੈ ਕੇ ਜ਼ਿਕਰ ਕਰ ਰਹੇ, ਹਿਮਾਚਲ ਦਾ ਜ਼ਿਕਰ ਕਰਦੇ, ਉੱਤਰਾਖੰਡ ਦਾ। ਪ੍ਰਵਾਸੀਆਂ ਨੂੰ ਲੈ ਕੇ ਪੰਜਾਬ ਸਰਕਾਰ ਕੋਈ ਸੋਚ ਰਹੀ ਹੈ ਕਾਨੂੰਨ ਬਣਾਉਣ ਨੂੰ ਲੈ ਕੇ ਜਾਂ ਕੋਈ? ਕਿਉਂ, ਇੱਥੇ ਕੰਮ ਕੌਣ ਕਰੂ ਆ ਕੇ? ਅਤੇ ਅਸੀਂ ਨਹੀਂ ਜਾਂਦੇ ਕੈਨੇਡਾ? ਅਸੀਂ ਜਾ ਕੇ ਉੱਥੇ ਬੜੇ ਬੜੇ ਫਾਰਮ ਬਣਾ ਲਏ, ਬੜੇ ਬੜੇ ਨੌਕਰੀਆਂ ਲੈ ਲਈਆਂ, ਐਮ ਪੀ ਬਣ ਗਏ, ਮੰਤਰੀ ਬਣੇ ਹੋਏ ਹਾਂ, ਹਾਲਾਂਕਿ ਵਿਦੇਸ਼ 'ਚੋਂ ਗਏ ਹਾਂ। ਉਹ ਤਾਂ ਆਪਣੇ ਦੇਸ਼ 'ਚੋਂ ਆਏ ਨੇ, ਉਹ ਆ ਕੇ ਕਿਰਤ ਕਰਦੇ ਆ ਇੱਥੇ। ਤਾਂ ਇਹਦਾ ਮਤਲਬ ਇਹ ਵੀ ਕਹਿ ਦੋਗੇ ਫਿਰ ਤੁਸੀਂ ਕੱਲ੍ਹ ਨੂੰ ਕਿ ਭਗਤ ਸਿੰਘ ਨੇ ਚੰਦਰ ਸ਼ੇਖਰ ਆਜ਼ਾਦ ਦੀ ਪਾਰਟੀ ਕਿਉਂ ਜੁਆਇਨ ਕੀਤੀ? ਉਹ ਤਾਂ ਯੂਪੀ ਤੋਂ ਸੀ, ਸੁਭਾਸ਼ ਚੰਦਰ ਬੋਸ ਬੰਗਾਲ ਤੋਂ ਸੀ, ਲੜਦੇ ਦੇਸ਼ ਵਾਸਤੇ ਰਹੇ ਆ, ਦੇਸ਼ ਸਾਡੇ ਪੁਰਖਿਆਂ ਨੇ ਲੈ ਕੇ ਦਿੱਤਾ। ਸੋ ਪੂਰੇ ਦੇਸ਼ ਦੇ ਵਿੱਚ ਆਪਣੇ ਪੰਜਾਬੀ ਨਹੀਂ ਹੈਗੇ? ਯੂਪੀ ਦੇ ਵਿੱਚ ਪੀਲੀ ਭੀਤ, ਊਧਮ ਸਿੰਘ ਨਗਰ ਜ਼ਿਲ੍ਹਾ ਸਾਰਾ ਪੰਜਾਬੀਆਂ ਦਾ ਭਰਿਆ ਪਿਆ, ਕਾਨਪੁਰ, ਲਖਨਊ, ਇੱਧਰੋਂ ਤੁਸੀਂ ਮੇਰਠ, ਉੱਤਰਾਖੰਡ, ਉੱਤਰਾਖੰਡ, ਉੱਥੇ ਰਾਏਪੁਰ, ਛੱਤੀਸਗੜ੍ਹ, ਟਰਾਂਸਪੋਰਟ ਸਾਰੀ ਆਪਣੇ ਕੋਲ। ਪਰ ਇੱਦਾਂ ਦੀ ਗੱਲ ਕਿਉਂ ਚੱਲਦੀ ਹੈ? ਮਤਲਬ ਜਿਹੜਾ ਬੰਦੇ ਸੋਚ ਛੋਟੀ ਹੁੰਦੀ ਹੈ ਨਾ, ਕਰ ਦਿੰਦਾ। ਉਹਨੇ ਕਾਂਗਰਸ ਪਾਰਟੀ ਵੀ ਔਕੜ ਪਿਛਲੇ 'ਚ ਪਾ ਕੇ ਰੱਖਤੀ, ਉਹ ਕਹਿੰਦੇ ਨਾ ਇਹ ਤਾਂ ਖੈਰੇ ਦਾ ਬਿਆਨ ਹੈ, ਸਾਡਾ ਹੈ ਹੀ ਨਹੀਂ। ਉਹ ਇਹੋ ਜਿਹੇ ਹੈਗੇ ਨੇ ਆਪਣੇ ਕੋਲ ਤਿੰਨ ਚਾਰ ਜਿਹੜੇ ਸੰਸਨੀ ਫੈਲਾਉਣਾ ਚਾਹੁੰਦੇ ਹੁੰਦੇ ਨੇ। ਸੋ ਮੈਂ ਕਹਿੰਦਾ ਹਰ ਇੱਕ ਬੰਦੇ ਨੂੰ ਹੱਕ ਹੈ, ਹਾਂ ਲੋਅ ਐਂਡ ਆਰਡਰ ਆ ਕੇ ਇੱਥੇ ਖਰਾਬ ਕਰਨਗੇ ਤਾਂ ਅਸੀਂ ਸਖਤ ਕਾਰਵਾਈ ਕਰਾਂਗੇ। ਜੇ ਕੁਛ ਕੋਈ ਰਾਜਗੀਰੀ ਦਾ ਕੰਮ ਕਰਦਾ, ਕੋਈ ਰੇਹੜੀ ਲਾਉਂਦਾ, ਕੋਈ ਕੋਈ ਝੋਨਾ ਲਾਉਂਦੇ ਨੇ, ਕੋਈ ਕਣਕ ਦਾ ਮੰਡੀਆਂ 'ਚ ਕੰਮ ਕਰਦੇ ਨੇ, ਸਾਰੇ ਹੀ ਕੰਮ ਕਰਦੇ ਨੇ। ਖੈਰੇ ਨੇ ਤਾਂ ਕਦੇ ਕੀਤਾ ਨਹੀਂ ਹੋਣਾ ਨਾ। ਖੈਰੇ ਨੇ ਕਿਹਾ ਸੀ 10 ਮੋਟਰਾਂ ਮੇਰੇ ਨਾਂ 'ਤੇ ਨੇ, ਮੈਂ ਸਬਸਿਡੀ ਛੱਡਣ ਲੱਗਿਆ। ਸਬਸਿਡੀ ਛੱਡੀ ਨਹੀਂ, 4,76,000 ਪਰ ਈਅਰ, ਇਹ 2018 ਦੀ ਗੱਲ ਹੈ। ਜਦੋਂ ਪੁੱਛਿਆ ਵੀ ਛੱਡੀ ਕਿਉਂ ਨਹੀਂ, ਕਹਿੰਦਾ ਗੌਰਮੈਂਟ ਨੇ ਮੇਰੇ ਤੋਂ ਸਾਈਨ ਨਹੀਂ ਕਰਾਏ। ਤੁਸੀਂ ਲਗਾਤਾਰ ਇੱਕ ਗੱਲ ਕਰਦੇ ਹੋ ਕਿ ਗਵਰਨਰ ਖਤਮ ਕਰ ਦੇਣਾ ਚਾਹੀਦਾ, ਉੱਦਾਂ ਹੀ ਖਤਮ ਕਰ ਦੇਣਾ ਚਾਹੀਦਾ, ਕਿਉਂ ਤੁਹਾਨੂੰ ਲੱਗਦਾ? ਕਿਉਂਕਿ ਗਵਰਨਰ ਇੱਕ ਮਤਲਬ ਇੱਕ ਪੂਰਾ ਉਹ ਸਿਸਟਮ ਚੱਲ ਰਿਹਾ, ਤੁਸੀਂ ਕਿੰਨਾ ਦਾ ਚੱਲ ਰਿਹਾ? ਅੰਗਰੇਜ਼ਾਂ ਵੇਲੇ ਚੱਲ ਰਿਹਾ, ਵਾਇਸ ਰਾਏ ਸਿਸਟਮ ਸੀ। ਕਾਹਦੇ ਵਾਸਤੇ ਨੇ ਉਹ ਗਵਰਨਰ? ਸਰਕਾਰਾਂ ਨੂੰ ਤੰਗ ਕਰਦੇ ਨੇ, ਜਿੱਥੇ ਜਿੱਥੇ ਸੈਂਟ ਫੈਡਰਲ ਸਰਕਾਰ ਦੀ ਸਰਕਾਰ ਨਹੀਂ ਹੈਗੀ, ਬੀਜੇਪੀ ਦੀ ਸਰਕਾਰ ਨਹੀਂ ਹੈਗੀ, ਉੱਥੇ ਤੰਗ ਕਰਦੇ। ਕੰਮ ਕੀ ਕਰਨਾ? ਐਡੇ ਵੱਡੇ ਵੱਡੇ ਮਹਿਲ ਛੱਤੇ ਹੋਏ ਨੇ। ਤਾਮਿਲਨਾਡੂ ਦਾ ਗਵਰਨਰ ਹਾਊਸ 600 acres 'ਚ ਹੈ, ਇੱਥੇ ਵਾਲਾ ਦੇਖ ਲਓ। ਠੀਕ, ਕਰਨਾ ਕੀ ਉਹਨਾਂ ਨੇ? ਹਾਲਾਂਕਿ ਗਵਰਨਰ ਦਾ ਕੰਮ ਹੁੰਦਾ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ 'ਚ ਪੁਲ ਦਾ ਕੰਮ ਕਰਨਾ। ਜਿੰਨੇ ਮੇਰੇ ਪੈਸੇ ਰੋਕੀ ਬੈਠੇ ਗਵਰਨਰ ਨੇ, ਕਦੇ ਪੁੱਛਿਆ? ਉੱਥੇ ਮੈਨੂੰ ਚਿੱਠੀਆਂ ਕੱਢਣ ਨੂੰ ਆ ਜਾਂਦਾ। ਠੀਕ ਹੈ ਨਾ, ਮੈਂ ਤੇਰਾ ਸੈਸ਼ਨ ਨਹੀਂ ਹੋਣ ਦੇਣਾ, ਮੈਂ ਤੇਰਾ ਭਾਸ਼ਣ ਨਹੀਂ ਪੜ੍ਹਨਾ, ਮੈਂ ਆਹ ਨਹੀਂ ਕਰਨਾ, ਮੈਂ ਉਹ ਨਹੀਂ ਕਰਨਾ। ਸਹੁੰ ਚੁਕਾਉਣੀ ਹੈ ਚੀਫ ਮਿਨਿਸਟਰ ਨੂੰ ਅਤੇ ਕੈਬਨਿਟ ਮਿਨਿਸਟਰ ਨੂੰ। ਸਹੁੰ ਤਾਂ ਫਿਰ ਚੀਫ ਜਸਟਿਸ ਵੀ ਚੁਕਾ ਸਕਦਾ, ਦੇਸ਼ ਦੇ ਰਾਸ਼ਟਰਪਤੀ ਨੂੰ ਚੀਫ ਜਸਟਿਸ ਸਹੁੰ ਚੁਕਾਉਂਦਾ ਦੇਸ਼ ਦਾ, ਤਾਂ ਸਟੇਟ ਦੇ ਮੁੱਖ ਮੰਤਰੀ ਨੂੰ ਸਟੇਟ ਦਾ ਚੀਫ ਜਸਟਿਸ ਸਹੁੰ ਚੁਕਾ ਦੇ। ਇਹ ਖਤਮ ਕਰੋ ਪਰੇ ਸਫੈਦਾਤੀ, ਕਿੱਥੋਂ ਬੰਨੇ ਨੇ ਖਰਚੇ ਦਾ ਘਰ? ਜਿਹੜੇ ਹਾਰੇ ਹੋਏ ਨੇ ਬਟ ਉਹ ਸਾਰੇ ਗਵਰਨਰ ਨੇ। ਅੱਛਾ, ਲਾਸਟ ਸਵਾਲ ਹੀ ਹੈ, ਇਹ ਰਾਊਂਡ ਅਪ ਕਰਾਂਗੇ, ਜਿਹੜਾ ਇੱਕ ਰੈਪਿਡ ਫਾਇਰ ਖੇਡਿਆ ਜਾਂਦਾ, ਇੱਕ ਇੱਕ ਲੀਡਰ ਦਾ ਨਾਮ ਲਊਂਗਾ, ਇੱਕ ਇੱਕ ਲਾਈਨ ਤੁਸੀਂ ਦੱਸ ਸਕਦੇ ਹੋ। ਸੁਖਬੀਰ ਸਿੰਘ ਬਾਦਲ ਕੀ ਕਹੀਏ ਹੁਣ? ਨਾ ਪੰਜਾਬੀ ਪੜ੍ਹਨੀ ਆਉਂਦੀ ਹੈ, ਨਾ ਲਿਖਣੀ ਆਉਂਦੀ ਹੈ, ਨਾ ਬੋਲਣੀ ਆਉਂਦੀ ਹੈ, ਅਤੇ ਪੰਜਾਬ ਦਾ ਵਾਰਸ ਬਣਨਾ ਚਾਹੁੰਦੇ ਨੇ। ਨੰਬਰਦਾਰੀ ਨਹੀਂ ਹੈਗੀ। ਜੇ ਬਾਪੂ ਮੁੱਖ ਮੰਤਰੀ ਸੀ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਵੀ ਬਣੋਗੇ, ਅਤੇ ਪਾਰਟੀ ਖਤਮ ਹੋ ਗਈ। ਹੁਣ ਤਾਂ ਮਤਲਬ 2-3 ਜਾਣੇ ਰਹਿ ਗਏ, ਸੋ ਪ੍ਰਾਈਵੇਟ ਲਿਮਿਟਡ ਕੰਪਨੀ ਬਣ ਕੇ ਰਹਿ ਗਈ। ਨਰਿੰਦਰ ਮੋਦੀ 10 ਸਾਲ ਬਿਨਾਂ ਆਪੋਜੀਸ਼ਨ ਤੋਂ ਲਗਭਗ ਕੰਮ ਕੀਤਾ, ਮਰਜ਼ੀ ਚ ਨਾਲ ਸਰਕਾਰ ਚਲਾਈ ਹੈ, ਪਰ 10 ਸਾਲਾਂ ਬਾਅਦ ਵੀ 10 ਲਫ਼ਜ਼ ਨੇ ਉਹਨਾਂ ਕੋਲ। ਸ਼ਮਸ਼ਾਨ, ਹਿੰਦੁਸਤਾਨ, ਪਾਕਿਸਤਾਨ, ਕਬਰਸਤਾਨ, ਮੰਗਲ ਸੂਤਰ, ਜਦੋਂ 10 ਸਾਲਾਂ ਬਾਅਦ ਤੁਸੀਂ ਡਰਾ ਕੇ ਵੋਟਾਂ ਲੈਂਦੇ ਹੋ ਕਿ ਆਹ ਜੇ ਉਹ ਆ ਗਏ ਤਾਂ ਤੁਹਾਨੂੰ ਐਂ ਕਰ ਦੇਣਗੇ, ਕੰਮ ਤਾਂ ਗਿਣਾ ਦਿੰਦੇ ਕੋਈ। 15 ਲੱਖ ਰੁਪਇਆ ਕਿੱਧਰ ਗਿਆ ਜਿਹੜਾ ਸਾਡੇ ਖਾਤੇ 'ਚ ਆਉਣਾ ਸੀ? 2 ਕਰੋੜ ਨੌਕਰੀਆਂ ਕਿੱਧਰ ਗਈਆਂ? ਹੈਂ, ਹੁਣ 2047 ਦੀ ਗੱਲ ਕਰੀ ਜਾਂਦੇ। 2014 'ਚ ਕਹਿੰਦਾ ਮੈਂ ਪ੍ਰਧਾਨ ਸੇਵਕ ਹਾਂ, 2019 'ਚ ਕਹਿੰਦਾ ਮੈਂ ਚੌਕੀਦਾਰ ਹਾਂ, 2024 'ਚ ਕਹਿੰਦਾ ਮੈਂ ਭਗਵਾਨ ਦਾ ਅਵਤਾਰ ਹਾਂ। ਤੁਸੀਂ ਹੰਕਾਰ ਦੀ ਸੀਮਾ ਦੇਖੋ, ਤੁਸੀਂ ਕਿੱਧਰ ਨੂੰ ਜਾ ਰਹੀ ਹੈ? ਭਗਵਾਨ ਦਾ ਅਵਤਾਰ ਬਣ ਕੇ ਬਹਿ ਗਿਆ। ਸੋ ਹੰਕਾਰ ਦਾ ਤਾਂ ਫਿਰ ਪਰਮਾਤਮਾ ਵੀ ਵੈਰੀ ਹੁੰਦਾ, ਤੋ ਹੰਕਾਰ ਟੁੱਟ ਜਾਊਗਾ। ਕੇਜਰੀਵਾਲ ਦੇਸ਼ ਭਗਤ ਬੰਦਾ ਜੀ, ਆਪਣੀ ਨੌਕਰੀ ਛੱਡੀ ਹੈ, ਦੋਨਾਂ ਜੀਆਂ ਨੇ,
ਇਨਕਮ ਟੈਕਸ ਦੇ ਕਮਿਸ਼ਨਰ ਸੀ, ਚਾਹੁੰਦੇ ਤਾਂ ਉੱਥੋਂ ਵੀ ਬਹੁਤ ਸਾਰਾ ਪੈਸਾ ਕਮਾ ਵਾਪਸ ਜਾ ਰਹੇ ਆ ਜੇਲ੍ਹ ਦੇ ਵਿੱਚ ਚਾਰਜ, ਉਹਨੂੰ ਕਿਵੇਂ ਪਾਰਟੀ ਸੰਭਾਲੋਗੇ ਤੁਸੀਂ, ਕਿਉਂਕਿ ਉਹਨਾਂ ਤੋਂ ਬਾਅਦ ਤੁਹਾਡੇ 'ਤੇ ਬੜੀ ਜ਼ਿੰਮੇਵਾਰੀ ਹੈ ਜਦੋਂ ਦਿੱਲੀ ਪੰਜਾਬ 'ਚ ਸਰਕਾਰ ਤੋੜਨ ਦੀ ਗੱਲ ਹੁੰਦੀ ਹੈ? ਅਨੇਕਾਂ ਦੀਆਂ ਸਰਕਾਰਾਂ ਤੋੜਨੀਆਂ ਗੱਲਾਂ ਕਰਦੇ ਨੇ, ਖੁਸ਼ ਫਹਿਮੀਆਂ ਨੇ ਇਹਨਾਂ ਦੀਆਂ, ਆਪਦੀ ਬਚਾ ਲੈਣ, ਚਾਰ ਨੂੰ ਇਹਨਾਂ ਦੀ ਬਣ ਰਹੀ ਹੈ, ਮੋਦੀ ਸਰਕਾਰ ਹੋਰ ਤਾਂ ਗਰੰਟੀਆਂ ਦੇਈ ਜਾਂਦੀਆਂ, ਆਪਦੀ ਗਰੰਟੀ ਦੇ ਰਹੇ ਨੇ। ਅਰਵਿੰਦ ਕੇਜਰੀਵਾਲ ਜੀ ਦੇਸ਼ ਭਗਤ ਬੰਦੇ ਨੇ, ਔਰ ਉਹਨਾਂ ਨੇ ਇੱਕ ਪਾਰਟੀ ਬਣਾਈ ਰਾਮਲੀਲਾ ਗਰਾਊਂਡ 'ਚ ਐਂਟੀ ਕਰਪਸ਼ਨ ਮੂਵਮੈਂਟ 'ਚ, ਕੋਈ ਇੱਕ ਰੁਪਏ ਦਾ ਦੋਸ਼ ਨਹੀਂ ਸਾਬਤ ਹੁੰਦਾ, ਸਿਰਫ ਕੇਜਰੀਵਾਲ ਕਿਤੇ ਪ੍ਰਚਾਰ ਨਾ ਕਰਦੇ ਇਹਨੂੰ ਰੋਕਣ ਵਾਸਤੇ, ਇੱਦਾਂ ਹੇਮੰਤ ਸੋਰੇਨ ਸਾਰੇ ਵਿਰੋਧੀ ਪਾਰਟੀਆਂ ਨੂੰ ਮਤਲਬ ਲਾਈ ਜਾਂਦਾ, ਕਿਸੇ 'ਤੇ ED ਭੇਜਤੀ, ਕਿਤੇ CBI ਭੇਜਤੀ, ਕਿਤੇ ਜੇਲ੍ਹ। ਅਤੇ ਮੈਂ ਤਾਂ ਇਹੀ ਕਹੂੰਗਾ ਕਿ ਭਗਤ ਸਿੰਘ ਦਾ ਇੱਕ ਸ਼ੇਅਰ ਹੈ ਕਿ ਇਸ਼ਕ ਕਰਨਾ ਸਭ ਦਾ ਪੈਦਾਇਸ਼ੀ ਹੱਕ ਹੈ, ਕਿਉਂ ਨਾ ਇਸ ਵਾਰ ਵਤਨ ਕੀ ਸਰ ਜ਼ਮੀਨ ਕੋ ਮਹਿਬੂਬ ਬਣਾ ਲਿਆ ਜਾਏ। ਅਸੀਂ ਸਭ ਲੋਕ ਦੇਸ਼ ਦੇ ਝੰਡੇ ਵਾਸਤੇ, ਦੇਸ਼ ਵਾਸਤੇ ਅਸੀਂ ਖੜ੍ਹੇ ਹਾਂ, ਅਸੀਂ ਦੇਸ਼ ਬਚਾਉਣਾ, ਲੋਕਤੰਤਰ ਬਚਾਉਣਾ, ਸੰਵਿਧਾਨ ਬਚਾਉਣਾ, ਜਿੰਨੀ ਸਾਡੇ 'ਚ ਤਾਕਤ ਅਸੀਂ ਲਾ ਰਹੇ। ਜਾਂਦੇ ਜਾਂਦੇ ਇਹ ਦੱਸ ਦਿਓ, ਕਿੱਕਲੀ ਦਾ ਆਈਡੀਆ ਤੁਹਾਡੇ ਕੋਲ ਕਿੱਥੋਂ ਆਇਆ, ਔਰ ਕਿੱਕਲੀ ਸੁਖਬੀਰ ਬਾਦਲ ਲਈ ਹੈ ਜਾਂ ਕਿਸੇ ਹੋਰ ਲਈ ਵੀ ਕਿੱਕਲੀ ਤੁਸੀਂ ਤਿਆਰ ਕੀਤੀ ਹੈ, ਜਾਂ ਕੋਈ ਹੋਰ, ਕਿਉਂਕਿ ਰਾਈਟਰ ਵੀ ਹੋ ਤੁਸੀਂ ਚੰਗੇ, ਲਿਖਦੇ ਵੀ ਚੰਗੇ ਹੋ, ਮੈਂ ਪਾਰਲੀਮੈਂਟ 'ਚ ਵੀ ਦੇਖਿਆ ਤੁਹਾਨੂੰ ਕਈ ਵਾਰ ਤੁਸੀਂ ਲਿਖਦੇ ਹੁੰਦੇ ਸੀ, ਇਹ ਕਿੱਕਲੀ ਦਾ ਆਈਡੀਆ ਇਲੈਕਸ਼ਨ 'ਚ ਇੰਨੀ ਭੀੜ ਵੇਲੇ ਕਿਵੇਂ ਆ ਗਿਆ, ਔਰ ਕਿੱਕਲੀ ਸਿਰਫ ਬਾਦਲ ਪਰਿਵਾਰ ਦੇ ਉੱਤੇ ਤਿਆਰ ਕੀਤੀ ਹੈ ਜਾਂ ਕਿੱਕਲੀ 3-4 ਕੋਈ ਹੋਰ ਵੀ ਕਿਸੇ ਹੋਰ ਤੇ ਵੀ ਤਾਂ ਜਿਵੇਂ ਪਹਿਲਾਂ ਪਿਛਲੀ ਵਾਰ ਤੋਂ ਚੱਲਦੀ ਹੈ ਅਤੇ ਲੋਕਾਂ ਨੇ ਕਾਫੀ ਪਿਆਰ ਦਿੱਤਾ। ਅਸਲ 'ਚ ਜਹਾਂ ਨਾ ਪਹੁੰਚੇ ਰਵੀ ਵਹਾਂ ਪਹੁੰਚੇ ਕਵੀ, ਇੱਕ ਪਾਸੇ ਘੰਟੇ ਦਾ ਭਾਸ਼ਣ, ਇੱਕ ਪਾਸੇ 4 ਲਾਈਨਾਂ ਕਿਸੇ ਕਵੀ ਦੀਆਂ, ਇੱਕ ਬਰਾਬਰ ਹੀ ਹੁੰਦੀਆਂ। ਮੈਂ ਪਾਰਲੀਮੈਂਟ ਦੇ ਵਿੱਚ ਇੱਕ ਬੋਲਣਾ ਸੀ, CAA 'ਤੇ ਡਿਬੇਟ ਚੱਲ ਰਹੀ ਸੀ, ਬੜੇ ਵੱਡੇ ਵੱਡੇ ਭਾਸ਼ਣ ਦਿੱਤੇ ਜਾ ਰਹੇ ਸੀ, ਆਹ ਸਮਾਜ ਆਏ, ਆਹ ਸਮਾਜ ਆਏ, ਅਸੀਂ ਐਂ ਕਦੇ, ਮੈਂ ਵੀ ਹੱਥ ਖੜ੍ਹਾ ਕੀਤਾ, ਮੈਂ ਕਹਿੰਦਾ ਸਪੀਕਰ ਸਾਹਿਬ ਕਹਿੰਦੇ ਨਹੀਂ, ਆਲਰੇਡੀ 9:30 ਵੱਜ ਗਏ ਰਾਤ ਕੇ, ਬਿੱਲ ਪਾਸ ਕਰਨਾ ਹੈ ਤਾਂ ਛੋਟੀ ਪਾਰਟੀਆਂ ਕੋਲ ਟਾਈਮ ਨਹੀਂ ਮਿਲੇਗਾ। ਮੈਨੇ ਕਿਹਾ ਸਰ 30 ਸੈਕਿੰਡ, ਥੋੜ੍ਹਾ ਚੌਂਕੇ ਹੋ, 30 ਸੈਕਿੰਡ, 30 ਸੈਕਿੰਡ ਮੈਂ ਕਿਆ ਬੋਲੋਗੇ? ਮੈਨੇ ਕਿਹਾ 20 ਸੈਕਿੰਡ, 20 ਸੈਕਿੰਡ, ਮੈਨੇ ਕਿਹਾ ਸਰ 20 ਸੈਕਿੰਡ ਦੇ ਦਿਉ, ਇਹ 1.5 ਘੰਟਾ ਬੋਲ ਕੇ ਗਏ, ਮੈਂ 4 ਲਾਈਨਾਂ ਬੋਲੂੰਗਾ, ਕਹਿੰਦੇ ਚਲੋ ਬੋਲ। ਮੈਨੇ ਕਿਹਾ ਕਿ ਲੰਬੇ ਸਫ਼ਰ ਕੋ ਮੀਲੋਂ ਮੇਂ ਮਤ ਬਾਂਟੀਏ, ਕੌਮ ਕੋ ਕਬੀਲੋਂ ਮੇਂ ਮਤ ਬਾਂਟੀਏ, ਇੱਕ ਬਹਿਤਾ ਦਰਿਆ ਹੈ ਮੇਰਾ ਭਾਰਤ ਦੇਸ਼, ਇਸਕੋ ਨਦੀਓਂ ਔਰ ਝੀਲੋਂ ਮੇਂ ਮਤ ਬਾਂਟੀਏ। ਇੰਨੀ ਕੁ ਲੈਣੀ ਕਹਿਣੀ ਸੀ ਕਿ ਤੁਸੀਂ ਦੇਸ਼ ਨੂੰ ਵੰਡੋ ਨਾ, ਦੇਸ਼ ਦਰਿਆ ਵਰਗਾ। ਪਰ ਅੱਜ ਤਾਂ ਤੁਹਾਡੇ ਕੋਲ ਖੁੱਲ੍ਹਾ ਸਮਾਂ, ਤੁਸੀਂ ਇੱਕ ਛੋਟੀ ਜਿਹੀ ਫਿਰ ਤਿਆਰ ਕਰ ਲਈ ਕਿੱਕਲੀ, ਇਹ ਆਈਡੀਆ? ਚਲੋ ਲੋਕ ਕਹਿੰਦੇ ਰਹਿੰਦੇ ਆ, ਰਾਈਟਰ ਹੈਗੇ ਆ, ਫੁਰਨੇ ਫੁਰਦੇ ਰਹਿੰਦੇ ਆ, ਪਰਮਾਤਮਾ ਵੱਲੋਂ ਥੋੜ੍ਹੀ ਬਹੁਤ ਕਲਮ ਦਿੱਤੀ ਹੋਈ ਹੈ ਤਾਂ ਵਰਤਾਂਗੇ ਜਿੱਥੇ ਵੀ ਲੋਕਾਂ ਨੇ। ਕੋਈ ਹੋਰ ਵੀ ਤਿਆਰ ਕੀਤੀ ਕਿੱਕਲੀ? ਨਹੀਂ, ਉਹ ਤਾਂ ਹੁਣ ਤਾਂ ਇੱਕ ਦਿਨ ਰਹਿ ਗਿਆ, ਹੁਣ ਤਾਂ ਹੁਣ ਲੋਕਾਂ 'ਚ ਪ੍ਰਚਾਰ ਕਰਨ ਜਾ ਰਹੇ ਹਾਂ, ਜਿੱਥੇ ਵੀ ਲੋਕ ਕਹਿਣਗੇ ਜਾਵਾਂਗੇ। ਹਾਂ, ਇੱਕ ਮੈਂ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਪਬਲਿਕ ਨੂੰ ਤੁਹਾਡੇ ਜ਼ਰੀਏ ਕਿ ਇਹ ਨਾ ਕਹਿ ਦਿਓ ਕਿ ਭਗਵੰਤ ਮਾਨ ਸਾਡੇ ਨਾਲ ਦੇ ਕਸਬੇ 'ਚ ਤਾਂ ਆ ਗਿਆ ਤਾਂ ਸਾਡੇ ਪਿੰਡ ਨਹੀਂ ਆਇਆ, ਜੇ ਸਾਡੇ ਪਿੰਡ ਆ ਜਾਂਦਾ ਅਸੀਂ ਉਹਨੂੰ ਵੋਟ ਪਾ ਦਿੰਦੇ। ਮੈਂ ਆਪਣੇ ਵਾਸਤੇ ਵੋਟਾਂ ਨਹੀਂ ਮੰਗ ਰਿਹਾ, ਨਾ ਹੀ ਆਪਣੇ ਬੱਚਿਆਂ ਵਾਸਤੇ ਵੋਟਾਂ ਮੰਗ ਰਿਹਾ, ਮੈਂ ਲੋਕਾਂ ਦੇ ਬੱਚਿਆਂ ਵਾਸਤੇ ਵੋਟਾਂ ਮੰਗ ਰਿਹਾ। ਜੇ ਲੋਕ ਵੋਟ ਪਾਉਣਗੇ ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲਣਗੀਆਂ, ਜੇ ਲੋਕ ਵੋਟ ਪਾਉਣਗੇ ਉਹਨਾਂ ਦੇ ਬੱਚਿਆਂ ਦੀ ਤਰੱਕੀਆਂ ਕਰਾਵਾਂਗੇ। ਸੋ ਇਹ ਨਾ ਸਮਝੋ ਕਿ ਮੈਂ ਨਹੀਂ ਆਇਆ ਤਾਂ ਵੋਟ ਨਹੀਂ ਪਾਉਣੀ, ਦੇਸ਼ ਲਈ ਔਰ ਸੰਵਿਧਾਨ ਬਚਾਉਣ ਲਈ ਔਰ ਲੋਕਤੰਤਰ ਲਈ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਜ਼ਰੂਰ ਵੋਟ ਕਰੋ। ਗਰਮੀ ਬਿਲਕੁਲ ਇੱਕ ਦਿਨ ਗਰਮੀ ਝੱਲ ਲਾਂਗੇ, ਕੋਈ ਗੱਲ ਨਹੀਂ, ਪਰ ਉਹ ਇੱਕ ਦਿਨ ਆਪਣੀਆਂ ਪੀੜ੍ਹੀਆਂ ਬਦਲ ਸਕਦਾ। ਸੋ ਵੋਟ ਪਾਉਣ ਜ਼ਰੂਰ ਜਾ। ਚਲੋ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ ਇੰਨੇ ਕੀਮਤੀ ਟਾਈਮ ਤੋਂ। ਤਾਂ ਇਹ ਸਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਕਿਸ ਤਰੀਕੇ ਦਾ ਪੰਜਾਬ ਨੂੰ ਲੈ ਕੇ ਵਿਜ਼ਨ ਹੈ, ਇਲੈਕਸ਼ਨ ਨੂੰ ਲੈ ਕੇ ਕਿਸ ਤਰੀਕੇ ਦੀ ਤਿਆਰੀ ਹੈ, ਔਰ ਜੋ ਇਲਜ਼ਾਮ ਲੱਗੇ ਉਹਨਾਂ ਦੇ ਵੀ ਜਵਾਬ ਦਿੱਤੇ, ਔਰ ਅਮਿਤ ਸ਼ਾਹ ਹੋਰਾਂ ਦੀ ਸਟੇਟਮੈਂਟ 'ਤੇ ਵੀ ਵੱਡਾ ਬਿਆਨ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਦਿੱਤਾ ਗਿਆ।